ਗੱਲਬਾਤ ਨਾਲ ਜਦ ਕੋਈ ਮਸਲਾ ਹੱਲ ਵੀ ਹੋਵੇ ਨਾ, ਜਦ ਕੋਈ ਆਪਣਾ ਆਪਣਿਆਂ ਦੇ ਵੱਲ ਵੀ ਹੋਵੇ ਨਾ, ਦਿਲ ਦੇ ਸਭ ਜਜ਼ਬਾਤ ਉਦੋਂ ਫਿਰ ਕੋਹੇ ਜਾਂਦੇ ਨੇ, ਹੱਕ ਮੰਗਿਆ ਨਹੀਂ ਮਿਲਦੇ ਵੀ ਹੱਕ ਖੋਹੇ ਜਾਂਦੇ ਨੇ। ਅਤੇ ਤੁਹਾਡੇ ਨੇ ਕਦੇ ਜ਼ਿਹਨ ਦੇ ਵਿੱਚ ਇੱਦਾਂ ਆਇਆ ਕਿ ਪੱਟੀ ਭੜੀ ਵਾਲਾ ਜਿਹੜਾ ਬਤੌਰ ਗਾਇਕ ਵੀ ਕਦੇ ਇੰਡਸਟਰੀ ਦੇ ਵਿੱਚ ਆਵੇ? ਅਤੇ ਮੈਨੂੰ ਲੱਗਦਾ ਕਿ ਹਲੇ ਤਾਂ ਮੈਨੂੰ ਇਹੀ ਲਿਖਣ ਲਈ ਬਹੁਤ ਟਾਈਮ ਲੱਗ ਜਾਣਾ, ਅਤੇ ਗਾਉਣਾ ਤਾਂ ਫਿਰ ਸੋਚਾਂਗੇ ਜਦੋਂ ਗੀਤਕਾਰ ਪੂਰੇ ਬਣ ਗਏ। ਮੇਰੀ ਕਲਮ ਨੇ ਤਾਂ ਮਾਫ਼ ਹੀ ਨਹੀਂ ਕਰਨਾ, ਤਾਂ ਮੇਰੇ ਸਰੋਤੇ ਜਾਂ ਦੁਨੀਆ ਸਾਰੀ ਕਿੱਦਾਂ ਮਾਫ਼? ਮੇਰਾ ਆਪਣੀ ਜ਼ਮੀਰ, ਆਪਣੀ ਸੋਚ ਹੈ। ਮੈਂ ਚਾਈਨਾ ਦੇ ਬ੍ਰਾਂਡ ਦੀ ਗੱਲ ਕਰਦਾ ਜਾਂ ਮੈਂ ਅਮੈਰੀਕਾ ਦੇ ਬ੍ਰਾਂਡਾਂ ਦੀ ਗੱਲ ਕਰਦਾ, ਤਾਂ ਮੇਰੇ ਦੇਸ਼ ਦੇ ਜਿਹੜੇ ਬ੍ਰਾਂਡ ਨੇ ਉਹ ਕਿੱਥੇ ਗਏ? ਅਤੇ ਇਹ ਤੁਸੀਂ ਨਿੱਜੀ ਤੌਰ 'ਤੇ ਕੋਈ ਚੀਜ਼ਾਂ ਹੰਢਾਈਆਂ ਨੇ ਜਾਂ ਫਿਰ ਤੁਸੀਂ ਮਹਿਸੂਸ ਕਰਦੇ ਹੋ ਵੀ ਗੀਤਕਾਰ ਨੂੰ ਓਨੀ ਤਰਜੀਹ ਨਹੀਂ ਦਿੱਤੀ ਜਾਂਦੀ ਹੈਗੀ? ਅਤੇ ਸਾਨੂੰ ਨਜ਼ਰ ਨਹੀਂ ਆਉਂਦੇ ਗੈਂਗਲੈਂਡ, ਗੈਂਗਸਟਰ, ਗੈਂਗਵਾਰ, ਗੁਰੀਲਾਵਾਰ, ਇਹ ਕਿੱਥੋਂ ਆਏ? ਇਹ ਸ਼ਬਦ ਸਾਰੇ ਗੀਤਾਂ ਨੇ ਪੈਦਾ ਕੀਤੇ। ਗੀਤ ਸਿੱਧਾ ਅਸਰ ਕਰਦਾ ਤੁਹਾਡੇ ਦਿਲ 'ਤੇ ਵੀ, ਦਿਮਾਗ 'ਤੇ ਵੀ। ਆਪਾਂ ਜੇ ਗੱਲ ਕਰੀਏ ਜਿਵੇਂ ਸ਼ਰਾਬ ਦੀ ਵੀ ਅਸੀਂ ਗੱਲ ਕਰਦੇ ਹਾਂ, ਪਿੰਡਾਂ ਸਾਡੇ ਵਿਆਹਾਂ ਦਾ ਕਲਚਰ ਹੈ। ਮੈਂ ਆਪਣੇ ਆਪ ਨੂੰ ਜਿਵੇਂ ਅਸੀਂ ਗੀਤਕਾਰ ਹਾਂ, ਸਭ ਤੋਂ ਵੱਡਾ ਕਸੂਰਵਾਰ ਗੀਤਕਾਰ ਹੈ। ਬੇਰੁਜ਼ਗਾਰੀ ਬਣ ਜੇ ਜਦ ਕਿਤੇ ਮਸਲਾ ਰੋਟੀ ਦਾ, ਨਾਲ ਸੰਘਰਸ਼ਾਂ ਹਿੱਲ ਜਾਂਦਾ ਸਿੰਘਾਸਣ ਚੋਟੀ ਦਾ, ਬਹੁਤਾ ਚਿਰ ਨਹੀਂ ਭਾਰ ਗੁਲਾਮੀ ਢੋਏ ਜਾਂਦੇ ਨੇ, ਹੱਕ ਮੰਗਿਆ ਨਹੀਂ ਮਿਲਦੇ ਵੀ ਹੱਕ ਖੋਹੇ ਜਾਂਦੇ ਨੇ। ਨਿਊਜ਼ ਨੰਬਰ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਗੁਰਦੀਪ ਗਰੇਵਾਲ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਸਾਡੇ ਪ੍ਰੋਗਰਾਮ ਰੰਗ ਪੰਜਾਬ ਦਾ ਤਹਿਤ ਤੁਸੀਂ ਵੱਖਰੇ ਵੱਖਰੇ ਕਲਾਕਾਰਾਂ ਨੂੰ, ਫਨਕਾਰਾਂ ਨੂੰ ਜਾਂ ਫਿਰ ਸਾਹਿਤਕਾਰਾਂ ਨੂੰ ਮਿਲਦੇ ਆਏ ਹੋ, ਅਤੇ ਅੱਜ ਇਸੇ ਹੀ ਪ੍ਰੋਗਰਾਮ ਦੇ ਤਹਿਤ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਭੜੀ ਦੇ ਇੱਕ ਬਹੁਤ ਹੀ ਪਿਆਰੇ ਅਤੇ ਤੁਹਾਡੇ ਬਹੁਤ ਹੀ ਹਰਮਨ ਪਿਆਰੇ ਗੀਤਕਾਰ, ਜਿਨ੍ਹਾਂ ਦਾ ਨਾਮ ਵੈਸੇ ਜਸਵਿੰਦਰ ਹੈ ਪਰ ਪੰਜਾਬੀ ਸੰਗੀਤ ਜਗਤ ਦੇ ਵਿੱਚ ਉਹਨਾਂ ਨੂੰ ਪੱਟੀ ਭੜੀ ਵਾਲਾ ਕਰਕੇ ਜਾਣਿਆ ਜਾਂਦਾ। ਸੋ ਅੱਜ ਸਾਡੇ ਨਾਲ ਨੇ, ਉਹਨਾਂ ਦਾ ਸਵਾਗਤ ਕਰਦੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਗੁਰਦੀਪ ਜੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਨਿਊਜ਼ ਨੰਬਰ ਚੈਨਲ ਰਾਹੀਂ ਮੈਨੂੰ ਦੁਨੀਆ ਭਰ ਦੇ ਅੱਜ ਸਰੋਤਿਆਂ ਦੇ ਰੂਬਰੂ ਕਰਨ ਲੱਗੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਵੀ ਨਿਊਜ਼ ਨੰਬਰ 'ਤੇ ਤੁਹਾਨੂੰ ਖੁਸ਼ਾਮਦੀਦ ਆਖਦੇ ਹਾਂ। ਬਹੁਤ ਟਾਈਮ ਪਹਿਲਾਂ ਤੁਹਾਡੀ ਗੀਤਕਾਰੀ ਦਾ ਸਫ਼ਰ ਸ਼ੁਰੂ ਹੋ ਗਿਆ ਸੀ ਜਦੋਂ ਤੁਸੀਂ ਸਕੂਲਾਂ ਕਾਲਜਾਂ ਦੀ ਸਟੇਜ ਤੋਂ ਲਿਖਣਾ ਗਾਉਣਾ ਸ਼ੁਰੂ ਕੀਤਾ ਸੀਗਾ, ਹੈ ਨਾ? ਅਤੇ ਕਈ ਰੁਝਾਨ ਪੰਜਾਬੀ ਗੀਤਕਾਰੀ ਦੇ ਵਿੱਚ ਤੁਸੀਂ ਬਦਲਦੇ ਵੇਖੇ ਨੇ, ਦੌਰ ਵੀ ਬਦਲਦੇ ਦੇਖੇ ਨੇਗੇ, ਹੈ ਨਾ? ਉਹ ਜਿਹੜਾ ਗੀਤਾਂ ਦਾ ਹੁੰਦਾ ਸੀ ਕਿ ਪਹਿਲਾਂ ਤਵਿਆਂ 'ਤੇ ਗੀਤ ਰਿਕਾਰਡ ਹੋਣੇ ਸ਼ੁਰੂ ਹੋਏ, ਫਿਰ ਉਸ ਤੋਂ ਬਾਅਦ ਟੇਪਾਂ ਆਈਆਂ, ਫਿਰ ਉਸ ਤੋਂ ਬਾਅਦ ਸੀਡੀਆਂ ਆ ਗਈਆਂ, ਪੈਨ ਡਰਾਈਵ ਆ ਗਈ ਆ, ਹੈ ਨਾ? ਸੋ ਇਹ ਸਾਰਾ ਦੌਰ ਤੁਸੀਂ ਗੀਤਕਾਰੀ ਦਾ ਇਸ ਇੰਡਸਟਰੀ ਦੇ ਵਿੱਚ ਰਹਿ ਕੇ ਹੰਢਾਇਆ। ਕੁਲਦੀਪ ਮਾਣਕ ਵਰਗੇ ਗਾਇਕਾਂ ਨੇ ਤੁਹਾਡੇ ਗੀਤਾਂ ਨੂੰ ਆਵਾਜ਼ ਦਿੱਤੀ ਆ। ਸੋ ਜੇ ਮੈਂ ਗੱਲ ਕਰਾਂ ਹੁਣ ਤੱਕ ਦਾ ਤੁਹਾਡਾ ਸਫ਼ਰ ਆ ਜਿਹੜਾ, ਉਹਨੂੰ ਕਿਵੇਂ ਵੇਖਦੇ ਹੋ? ਗੁਰਦੀਪ ਜੀ, ਬਹੁਤ ਅੱਛਾ ਸਫ਼ਰ ਰਿਹਾ ਸ਼ੁਰੂ ਤੋਂ ਲੈ ਕੇ, ਮੈਂ ਕਹਾਂ, ਕਿਉਂਕਿ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਕਾਲਜ ਤੋਂ ਉਸ ਸਮੇਂ ਤੋਂ ਲੈ ਕੇ, ਇੱਕ ਤਾਂ ਮੈਨੂੰ, ਮੈਂ ਖੁਸ਼ਕਿਸਮਤ ਆ ਕਿ ਮੈਨੂੰ ਸ਼ੁਰੂ ਤੋਂ ਜਿਹੜੇ ਉਸਤਾਦ ਲੋਕ ਮਿਲੇ, ਜਿਨ੍ਹਾਂ ਦੀ ਸੰਗਤ 'ਚ ਬਹਿਣਾ ਮਿਲਿਆ ਜੀ, ਅਤੇ ਚਰਨਜੀਤ ਊਜਾ ਸਾਹਿਬ, ਸੰਗੀਤ ਸਮਰਾਟ ਦਵਿੰਦਰ ਖੰਨੇਵਾਲਾ ਜੀ, ਇੱਦਾਂ ਦੀਆਂ ਸ਼ਖਸੀਅਤਾਂ ਦੇ ਨਾਲ ਮੈਂ ਰਿਹਾ ਜੀ, ਅਤੇ ਜਿਹਦੇ ਕਰਕੇ ਗੀਤਕਾਰੀ ਦੇ ਵਿੱਚ ਮੈਂ ਸ਼ੁਰੂ ਤੋਂ ਹੀ ਮੇਰੇ ਕਾਫੀ ਨਾਮਵਰ, ਨਹੀਂ ਤਾਂ ਇਸ ਲਾਈਨ ਦੇ ਵਿੱਚ ਕੀ ਹੁੰਦਾ ਕਿ ਜਦੋਂ ਤੁਸੀਂ ਲਿਖਦੇ ਹੋ ਨਵੇਂ ਨਵੇਂ ਤਾਂ ਤੁਹਾਨੂੰ ਬਹੁਤ ਔਖਾ ਹੁੰਦਾ ਇਸ ਲੈਵਲ ਤੱਕ ਜਾਣਾ, ਕਿ ਕੁਲਦੀਪ ਮਾਣਕ ਸਾਹਿਬ ਵਰਗੇ, ਸੁਰਿੰਦਰ ਛਿੰਦਾ ਜੀ, ਸਰਦੂਲ ਸਿਕੰਦਰ ਵਰਗੇ ਗਾਇਕਾਂ ਦੀ ਆਵਾਜ਼ 'ਚ ਤੁਹਾਡੇ ਗਾਣੇ ਰਿਕਾਰਡ ਹੋਣ। ਪਰ ਮੈਂ ਖੁਸ਼ਕਿਸਮਤ ਹਾਂ ਕਿ ਉਹ ਮੈਨੂੰ, ਕਿਉਂਕਿ ਮੇਰੀ ਸ਼ੁਰੂ ਤੋਂ ਸੰਗਤ ਵਧੀਆ ਸੀ, ਉਹਦੇ ਕਰਕੇ ਮੇਰੇ 'ਤੇ ਜਿਹੜਾ ਲਿਖਣ ਦਾ ਹੈਗਾ ਉਹ ਵੀ ਰੰਗ ਉੱਦਾਂ ਦਾ ਹੀ ਚੜ੍ਹਿਆ ਉਹਨਾਂ ਦਾ, ਅਤੇ ਮੈਂ ਬਹੁਤ ਜਲਦੀ ਜਿਹੜਾ ਇਸ ਲਾਈਨ ਦੇ ਵਿੱਚ ਮੇਰਾ ਨਾਮ ਵੀ ਬਣ ਗਿਆ ਜਲਦੀ, ਪੜ੍ਹਦੇ ਪੜ੍ਹਦੇ ਹੀ ਮਤਲਬ ਕਾਲਜ ਦੇ ਵਿੱਚ ਗਾਣੇ ਵੀ ਹਿੱਟ ਹੋ ਗਏ, ਅਤੇ ਕਾਫੀ ਸਾਰਾ ਮੈਂ ਮਤਲਬ ਸਮਝਦਾ ਕਿ ਗੀਤਕਾਰੀ ਦੇ ਨਾਲ ਮੈਂ ਦੁਨੀਆ, ਕੁੱਲ ਦੁਨੀਆ ਦੇ ਵਿੱਚ ਵੀ ਘੁੰਮਿਆ ਆ ਜੀ, ਅਤੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ, ਪਰਮਾਤਮਾ ਨੇ ਕਿਰਪਾ ਕੀਤੀ, ਸਾਰੇ ਮੇਰੇ ਸਰੋਤਿਆਂ ਦੀ ਬਹੁਤ ਨਜ਼ਰੇ ਕਰਮ ਹੈ ਕਿ ਉਹਨਾਂ ਨੇ ਮੇਰੇ ਗੀਤਾਂ ਨੂੰ ਪਸੰਦ ਕੀਤਾ,
ਤੇ ਸਾਰੇ ਫਨਕਾਰਾਂ ਦੀ ਆਵਾਜ਼ਾਂ 'ਚ ਲੋਕਾਂ ਨੇ ਗੀਤ ਪਸੰਦ ਕੀਤੇ ਜੀ ਜੀ, ਤੇ ਬਹੁਤ ਅੱਛਾ ਸਫ਼ਰ ਮੈਂ ਮੰਨਦਾ ਜੀ। ਪੰਜਾਬੀ ਦੇ ਵਿੱਚ ਆਪਣੇ ਆਮ ਹੀ ਕਿਹਾ ਜਾਂਦਾ ਕਿ ਡਾਕਟਰ ਦਾ ਪੁੱਤ ਡਾਕਟਰ, ਮਾਸਟਰ ਦਾ ਪੁੱਤ ਮਾਸਟਰ, ਹੈ ਨਾ, ਇੰਜੀਨੀਅਰ ਦਾ ਪੁੱਤ ਹੈ ਜਿਹੜਾ ਇੰਜੀਨੀਅਰ ਹੀ ਬਣੂਗਾ। ਤੁਹਾਡੇ ਪਿਤਾ ਹਰਨੇਕ ਸਿੰਘ ਉਹ ਸੋਸ਼ਲੀ ਅਤੇ ਪੋਲੀਟੀਕਲੀ ਕਾਫ਼ੀ ਐਕਟਿਵ ਰਹੇ ਨੇਗੇ, ਅਤੇ ਰਾਜਨੀਤੀ ਦਾ ਪ੍ਰਭਾਵ ਤਾਂ ਆਮ ਘਰ ਦੇ ਵਿੱਚ ਜ਼ਰੂਰ ਤੁਹਾਡੇ ਰਿਹਾ ਹੋਣਾ, ਅਤੇ ਉਹ ਪ੍ਰਭਾਵ ਤੁਹਾਡੇ 'ਤੇ ਕਿਉਂ ਨਹੀਂ ਆਇਆ? ਨਹੀਂ, ਪਰ ਕਿਉਂਕਿ ਮੈਂ ਅਸਲ ਦੇ ਵਿੱਚ ਛੋਟਾ ਹੁੰਦੇ ਤੋਂ ਹੀ ਘਰ ਦੇ ਵਿੱਚ ਕੋਈ ਇੱਦਾਂ ਦਾ ਸੰਗੀਤ ਨਾਲ ਸੰਬੰਧਿਤ ਤਾਂ ਸਾਡੇ ਪਰਿਵਾਰ ਦੇ ਵਿੱਚ ਨਾ ਪਿਛੋਕੜ ਸੀ ਅਤੇ ਨਾ ਕੋਈ ਪਹਿਲਾਂ ਕੋਈ ਲਿਖਣੇ ਵਾਲਾ ਜਾਂ ਕੋਈ ਸਿੰਗਰ ਜਾਂ ਕੋਈ ਹੋਰ ਤਰ੍ਹਾਂ ਦੀ ਐਕਟੀਵਿਟੀ ਵਾਲਾ ਜੀ। ਅਤੇ ਕਿਉਂਕਿ ਮੈਂ ਰਾਈਟਰ ਬਣਿਆ ਅਤੇ ਫਾਦਰ ਸਾਹਿਬ ਪੋਲੀਟਿਕਸ 'ਚ ਵੀ, ਸਮਾਜਿਕ ਸੋਸ਼ਲ ਕੰਮਾਂ ਦੇ ਵਿੱਚ ਵੀ ਉਹਨਾਂ ਦਾ ਕਾਫ਼ੀ ਚੱਲਦਾ ਰਿਹਾ, ਯੋਗਦਾਨ ਰਿਹਾ ਜੀ। ਅਤੇ ਕਿਉਂਕਿ ਮੇਰੀ ਆਪਣੀ ਲਾਈਨ ਦੇ ਵਿੱਚ ਹੀ ਮੈਂ ਮਤਲਬ ਇੰਨਾ ਸ਼ੁਰੂ ਤੋਂ ਹੀ, ਮੇਰੇ ਖਿਆਲ ਜੀ ਪਲੱਸ ਵਨ ਟੂ 'ਚ ਪੜ੍ਹਦਾ ਸੀ ਜਦ ਤੋਂ ਮੈਂ ਗੀਤਕਾਰੀ ਦਾ ਸਫ਼ਰ ਮੇਰਾ ਸ਼ੁਰੂ ਹੋਇਆ, ਅਤੇ ਮੈਂ ਆਪਣੀ ਲਾਈਨ 'ਚ ਹੀ ਇੰਨਾ ਵਿਅਸਤ ਰਿਹਾ, ਇੰਨਾ ਬਿਜ਼ੀ ਹੋ ਗਿਆ ਕਿ ਉਹ ਆਪਣੇ ਅਲੱਗ ਜਿਹੜਾ ਪਰਿਵਾਰਕ ਉਹਨਾਂ ਦੇ ਆਪਣੇ ਰੁਝੇਵੇਂ ਸੀ ਸਮਾਜਿਕ ਜਾਂ ਸੋਸ਼ਲ ਜਾਂ ਰਾਜਨੀਤਿਕ, ਉਹ ਉਹਨਾਂ 'ਚ ਬਿਜ਼ੀ ਰਹੇ ਅਤੇ ਮੈਂ ਆਪਣੀ ਲਾਈਨ 'ਚ, ਹਾਲਾਂਕਿ ਪਹਿਲਾਂ ਤਾਂ ਸ਼ੁਰੂ ਦੇ ਵਿੱਚ ਇਹ ਹੁੰਦਾ ਸੀ ਕਿ ਤੂੰ ਛੱਡ ਪਰਾ ਕਿਹੜੇ ਕੰਮਾਂ 'ਚ ਪੈ ਗਿਆ, ਪਹਿਲਾਂ ਇੱਦਾਂ ਹੁੰਦਾ ਸੀ ਜਦੋਂ ਨਾਮ ਨਹੀਂ ਸੀ ਬਣਿਆ ਜੀ, ਅਤੇ ਜਦੋਂ ਫਿਰ ਗਾਣੇ ਹਿੱਟ ਹੋਣ ਲੱਗੇ ਅਤੇ ਨਾਮ ਬਣ ਗਿਆ ਅਤੇ ਫਿਰ ਉਹਨਾਂ ਨੂੰ ਵੀ ਲੱਗਿਆ ਕਿ ਜਿਹੜਾ ਸਾਡੇ ਪਿੰਡ ਦਾ, ਸਾਡੇ ਪਰਿਵਾਰ ਦਾ, ਸਾਡੇ ਘਰ ਦਾ ਜਿਹੜਾ ਇੰਨਾ ਰੁਤਬਾ ਉੱਚਾ ਹੋ ਰਿਹਾ ਜੀ। ਬਿਲਕੁਲ, ਜਿਵੇਂ ਕਹਿੰਦੇ ਹੁੰਦੇ ਨੇ ਕਿ ਕਈ ਸਾਡੇ ਪੰਜਾਬੀ ਇੰਡਸਟਰੀ ਦੇ ਗੁਰਦਾਸ ਮਾਨ ਸਾਹਿਬ ਜਾਂ ਫਿਰ ਸਰਬਜੀਤ ਚੀਮਾ ਵਰਗੇ ਲੋਕਾਂ ਦੇ ਲਈ ਅਸੀਂ ਕਹਿੰਦੇ ਹਾਂ ਕਿ ਢਲਦੀ ਉਮਰ ਦੇ ਨਾਲ ਹੋਰ ਵੀ ਜਵਾਨ ਹੁੰਦੇ ਜਾਂਦੇ ਆ। ਮੈਂ ਅੱਜ ਤੁਹਾਡੀ ਇੰਟਰਵਿਊ ਦੇ ਲਈ ਆਪਣੀ ਤਿਆਰੀ ਕਰ ਰਹੀ ਸੀ, ਤੁਹਾਡੀਆਂ 6-7 ਸਾਲ ਪੁਰਾਣੀਆਂ ਇੰਟਰਵਿਊਜ਼ ਵੀ ਦੇਖ ਰਹੀ ਸੀਗੀ ਨਾ, ਤੁਹਾਡੀ ਸਰੀਰ ਦੀ ਬੱਟੇ ਤੋਂ ਉਵੇਂ ਦੀ ਉਵੇਂ ਹੀ ਆ। ਬਿਲਕੁਲ ਜੀ, ਬਿਲਕੁਲ, ਇਹ ਪਰਮਾਤਮਾ ਦਾ ਸ਼ੁਕਰ ਹੁੰਦਾ ਜੀ, ਤੁਹਾਡੀ ਤੰਦਰੁਸਤੀ, ਤੁਹਾਡਾ ਸਰੀਰ ਦਾ ਫਿੱਟ ਰਹਿਣਾ, ਇਹ ਪਰਮਾਤਮਾ ਦੇ ਹੱਥ ਹੈ। ਬਾਕੀ ਲੋਕਾਂ ਦਾ ਕਿਉਂਕਿ ਪਿਆਰ ਹੀ ਇੰਨਾ ਮਿਲਦਾ, ਗਾਣੇ ਲੋਕ ਸੁਣਦੇ ਨੇ, ਇੰਨੀਆਂ ਫੋਨ ਕਾਲਾਂ, ਇੰਨੀਆਂ ਇੰਟਰਵਿਊਆਂ, ਉਹ ਜਿਹੜਾ ਪਿਆਰ ਹੈ ਉਹ ਕਿਤੇ ਨਾ ਕਿਤੇ ਬੰਦੇ ਨੂੰ ਸਰੀਰਕ ਤੌਰ 'ਤੇ ਸਿਹਤਮੰਦ ਰਹਿਣ 'ਚ ਮਦਦ ਕਰਦਾ, ਕਿਉਂਕਿ ਸਰੋਤਿਆਂ ਦਾ ਪਿਆਰ ਬਹੁਤ ਵੱਡੀ ਚੀਜ਼ ਹੈ। ਹਾਂ ਬਿਲਕੁਲ, ਅਤੇ ਇੱਕ ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਗੀਤਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਇੱਕ ਹੋਰ ਛੋਟਾ ਜਿਹਾ ਸਵਾਲ ਮੇਰੇ ਜ਼ਿਹਨ 'ਚ ਆਉਂਦਾ, ਜਦੋਂ ਤੁਹਾਡਾ ਦੌਰ ਸੀਗਾ ਹੈ ਨਾ, ਉਸ ਵੇਲੇ ਤੁਹਾਡਾ ਨਾਮ ਆ ਜਿਹੜਾ ਪੱਟੀ ਪੜੀ ਵਾਲਾ ਪਿੰਡ ਦਾ ਨਾਮ ਤੁਸੀਂ ਆਪਣੇ ਤਖਲਸ ਬਣਾ ਕੇ ਤੁਸੀਂ ਚੱਲਿਓ ਹੈ ਨਾ, ਉਸ ਟਾਈਮ ਦੇ ਹੋਰ ਬਹੁਤ ਸਾਰੇ ਗੀਤਕਾਰ, ਦਵਿੰਦਰ ਖੰਨੇ ਵਾਲਾ, ਜਾਂ ਫਿਰ ਅਸੀਂ ਗੱਲ ਕਰ ਲਈਏ ਚੰਦ ਸੌਂਸਪੁਰੀ ਹੋਰਾਂ ਦੀ ਹੈ ਨਾ, ਜਾਂ ਬਾਪੂ ਜੀ ਦੇਵ ਥਰੀਕੇ ਹੋਰਾਂ ਦੀ ਗੱਲ ਕਰ ਲਈਏ, ਦੇਵੀ ਮਖਸੂਸਪੁਰੀ, ਇਹ ਉਦੋਂ ਦਾ ਦੌਰ ਸੀਗਾ ਜਦੋਂ ਪਿੰਡ ਦਾ ਨਾਮ ਨਾਲ ਲਾ ਕੇ ਕਲਾਕਾਰ ਅੱਗੇ ਚੱਲਦੇ ਸੀਗੇ ਹੈ ਨਾ। ਸੋ ਉਦੋਂ ਕਿਹੋ ਜਿਹਾ ਕੀ ਉਦੋਂ ਤੁਹਾਡੀ ਸੋਚਣੀ ਹੁੰਦੀ ਸੀ, ਕਿਉਂਕਿ ਜਿਹੜਾ ਅੱਜ ਦਾ ਟਾਈਮ ਆ ਅਸੀਂ ਆਪਣੇ ਜਿਹੜੇ ਗੋਤ ਮੋਸਟਲੀ ਲਾਉਂਦੇ ਹਾਂ, ਜਾਂ ਅੱਜ ਕੱਲ੍ਹ ਤਾਂ ਜਮਾਂ ਹੀ ਉਹ ਕੰਮ ਉਹ ਹੋ ਗਿਆ ਕਿ ਨਾਂ ਵੀ ਘਰਦਿਆਂ ਨੂੰ ਪਤਾ ਨਹੀਂ ਹੁੰਦਾ ਵੀ ਮੁੰਡਾ ਇਹ ਜੀ ਜੀ, ਉਹਦੇ ਤੁਹਾਡੀ ਕੀ ਸੋਚ ਹੁੰਦੀ ਸੀ ਵੀ ਤੁਸੀਂ ਪਿੰਡ ਦਾ ਨਾਂ ਆਪਣਾ ਤਖਲਸ ਬਣਾ ਕੇ ਨਾਲ ਲੈ ਕੇ ਚੱਲਦੇ ਸੀ? ਅਸਲ ਦੇ ਵਿੱਚ ਇਹ ਹੈ ਜੀ, ਕਿਉਂਕਿ ਜਦੋਂ ਮੇਰਾ ਪਹਿਲਾ ਗੀਤ ਰਿਕਾਰਡ ਹੋਇਆ ਜਨਾਬ ਚਰਨਜੀਤ ਊਜਾ ਸਾਹਿਬ ਦੇ ਮਿਊਜ਼ਿਕ 'ਚ, ਬਹੁਤ ਵੱਡੀ ਗੱਲ ਸੀ ਕਿ ਉਹਨਾਂ ਦੀ ਮਿਊਜ਼ਿਕ 'ਚ, ਕਿਉਂਕਿ ਮੈਂ ਤਾਂ ਦੇਖਿਆ ਕਿੰਨੀਆਂ ਉਮਰਾਂ ਗੁਜ਼ਰ ਜਾਂਦੀਆਂ ਸੀ ਲੋਕਾਂ ਨੂੰ ਉਸ ਪੱਧਰ ਤੱਕ ਜਾਣ ਲਈ ਜੀ ਜੀ, ਪਰ ਜਦੋਂ ਉਹਨਾਂ ਦੇ ਮਿਊਜ਼ਿਕ 'ਚ ਗਾਣਾ ਰਿਕਾਰਡ ਹੋਇਆ, ਨੂਰ ਤੇਰੇ ਨੈਣਾ ਦਾ ਇੱਕ ਟੇਪ ਆਈ ਦੁਰਗਾ ਰੰਗੀਲਾ ਜੀ, ਉਹਦੇ ਵਿੱਚ ਜਦੋਂ ਗੀਤ ਰਿਕਾਰਡ ਹੋ ਕੇ ਕੈਸਟ ਦੇ ਉੱਤੇ ਰੈਪਰ ਦੇ ਉੱਤੇ ਨਾਮ ਲਿਖਣਾ ਸੀ ਤਾਂ ਪਹਿਲਾਂ ਜਸਵਿੰਦਰ ਸਿੰਘ ਭੱਟੀ ਕਰਕੇ ਲਿਖਿਆ, ਪਰ ਜਨਾਬ ਊਜਾ ਸਾਹਿਬ ਕਹਿੰਦੇ ਵੀ ਨਹੀਂ, ਇਹਨੂੰ ਜਿਹੜਾ ਆਪਾਂ ਇੱਕ ਰਾਈਟਰ ਵਾਲਾ ਨਾਮ ਦਿੰਦੇ ਹਾਂ ਅਤੇ ਪਿੰਡ ਦਾ ਨਾਮ ਜਿਹੜਾ ਉਹ ਨਾਲ ਬਹੁਤ, ਕਿਉਂਕਿ ਤੁਸੀਂ ਉਸ ਮਿੱਟੀ ਦੇ ਵਿੱਚ ਉਸ ਆਬੋ ਹਵਾ ਦੇ ਵਿੱਚ ਪਲੇ, ਕਿਉਂ ਪਿੰਡ ਨੇ ਤੁਹਾਨੂੰ ਜਿਹੜਾ ਹੈਗਾ ਉੱਥੇ ਆਪਣੀਆਂ ਗਲੀਆਂ 'ਚ ਖੇਡਣ ਦਾ ਮੌਕਾ ਦਿੱਤਾ ਅਤੇ ਤੁਸੀਂ ਪਿੰਡ ਦਾ ਨਾਮ ਨਾਲ ਲਾ ਕੇ ਭੱਟੀ ਭੜੀ ਵਾਲਾ ਜਿਹੜਾ ਨਾਮ ਹੈ ਉਹ ਊਜਾ ਸਾਹਿਬ ਨੇ ਮਤਲਬ ਰਿਕਮੈਂਡ ਕੀਤਾ ਕਿ ਜਿਹੜਾ ਤੇਰਾ ਨਾਮ ਹੈ ਇਹ ਭੱਟੀ ਭੜੀ ਵਾਲਾ ਹੋਣਾ ਚਾਹੀਦਾ ਜੀ। ਅਤੇ ਉਹਨਾਂ ਦੀ ਕੁਦਰਤੀ ਇੱਕ ਅਲੱਗ ਸੋਚ ਹੁੰਦੀ ਆ, ਉਹ ਕਹਿੰਦੇ ਵੀ ਜਿੱਥੇ ਦੋ ਸ਼ਬਦ
ਇਕੱਠੇ ਜਦੋਂ ਜਿੱਥੇ ਵੀ ਮਿਲਦੇ ਹੋਣਗੇ ਉਹ ਬੰਦਾ ਇਨਸਾਨ ਨੂੰ ਉਹਨਾਂ ਦਾ ਤਜਰਬਾ ਹੈ ਵੀ ਉਹ ਇਨਸਾਨ ਹਮੇਸ਼ਾ ਕਾਮਯਾਬ ਹੁੰਦਾ ਪੰਜਾਬੀ ਇੰਡਸਟਰੀ ਦੇ ਵਿੱਚ ਹਿੱਟ ਰਹੇ ਨੇ ਅਤੇ ਕਿਹੜੇ ਕਿਹੜੇ ਗਾਇਕਾਂ ਨੇ ਗਾਏ ਨੇ, ਮੈਂ ਜ਼ਰੂਰ ਉਹਨਾਂ ਦੇ ਵਿੱਚੋਂ, ਕਿਉਂਕਿ ਹੁਣ ਤੱਕ ਇਹ 300 ਤੋਂ ਜ਼ਿਆਦਾ ਗਾਣੇ ਤੁਸੀਂ ਲਿਖ ਚੁੱਕੇ ਹੋ, ਹੈ ਨਾ, ਅਤੇ ਕੁਝ ਕੁ ਗਾਣੇ ਨੇ ਜਿਹੜੇ ਮੈਂ ਤੁਹਾਡੀ ਨਜ਼ਰ ਕਰਨ ਲੱਗੀ ਹਾਂ। ਕੁਲਦੀਪ ਮਾਣਕ ਸਾਹਿਬ ਹੋਰਾਂ ਦੀ ਆਵਾਜ਼ ਦੇ ਵਿੱਚ ਅਸੀਂ ਅਕਸਰ ਗਾਣਾ ਸੁਣਦੇ ਹਾਂ ਕਿ ਰੰਗਲੀ ਚਰਖੀ, ਕਿ ਤੂੰ ਮਾਰ ਰਾਂਝਣਾ ਤੂੰ ਰੰਗਪੁਰ ਗੇੜੇ, ਦਿਲ ਮਿਲੇ ਆਉਂਦੇ ਮੇਲੇ ਕਰ ਲੈ ਪਿਆਰ ਕੁੜੇ। ਕੁਲਦੀਪ ਮਾਣਕ ਸਾਹਿਬ ਦੀ ਆਵਾਜ਼ ਦੇ ਵਿੱਚ ਇਹ ਗੀਤ ਤੁਸੀਂ ਸੁਣਿਆ ਅਤੇ ਸਰਬਜੀਤ ਚੀਮਾ ਦੀ ਆਵਾਜ਼ ਦੇ ਵਿੱਚ ਜਿੱਥੇ ਕਿਤੇ ਵੀ ਉਹ ਸਟੇਜ ਲਾਉਂਦੇ ਨੇ ਜਾਂ ਫਿਰ ਮੇਲਿਆਂ ਦੀ ਗੱਲ ਜਦੋਂ ਅਸੀਂ ਕਰਦੇ ਹਾਂ ਤਾਂ ਉਹ ਗਾਣਾ ਅਕਸਰ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਕਿ ਮੇਲਾ ਵੇਖਦੀ ਮੁਟਿਆਰੇ ਮੇਲਾ ਤੈਨੂੰ ਵੇਖਦਾ। ਸੋ ਖੂਬਸੂਰਤ ਗਾਣਾ ਗਾਇਆ ਸੀ ਸਰਬਜੀਤ ਚੀਮਾ ਹੋਰਾਂ ਨੇ ਅਤੇ ਉਹ ਗੀਤ ਜਿਹੜਾ ਕਿ ਬਿੱਲ ਸਿੰਘ ਦੇ ਲਈ ਅੱਜ ਵੀ ਪਹਿਚਾਣ ਬਣਿਆ ਹੋਇਆ ਕਿ ਯਾਦਾਂ ਤੇਰੀਆਂ, ਜਦੋਂ ਉਸ ਗਾਣੇ ਦਾ ਜ਼ਿਕਰ ਹੁੰਦਾ ਬਿੱਲ ਸਿੰਘ ਦਾ ਹੁੰਦਾ ਤੇ ਜਦੋਂ ਬਿੱਲ ਸਿੰਘ ਦਾ ਨਾਂ ਆਉਂਦਾ ਤਾਂ ਉਸ ਗੀਤ ਦਾ ਜ਼ਿਕਰ ਹੁੰਦਾ। ਬਿਲਕੁਲ ਜੀ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਦੁਰਗਾ ਰੰਗੀਲਾ ਸਾਹਿਬ ਹੋਰਾਂ ਦੀ ਇਹਨਾਂ ਨੇ ਪਹਿਲੀ ਟੇਪ ਦੀ ਉਹ ਗੱਲ ਕੀਤੀ ਹੈ, ਅਸੀਂ ਜਿੱਤ ਕੇ ਮੁਕੱਦਮਾ ਪਿਆਰ ਦਾ ਤੂੰ ਇਸ਼ਕ ਦਾ ਕੇਸ ਹਾਰ ਗਈ, ਰੱਬ ਵਰਗਾ ਸੀ ਤੇਰਾ ਯਾਰ ਵੈਰ ਨਹੀਂ। ਬਹੁਤ ਅੱਜ ਵੀ ਹਿੱਟ ਹੈ, ਇੰਨੇ ਸਾਲਾਂ ਬਾਅਦ ਅੱਜ ਵੀ ਉਹਨਾਂ ਦਾ ਕੋਈ ਵੀ ਇਹੋ ਜਿਹਾ ਪ੍ਰੋਗਰਾਮ ਨਹੀਂ ਜਿੱਥੇ ਇਹ ਨਾ ਗਾਇਆ ਜਾਵੇ। ਬਿਲਕੁਲ ਬਿਲਕੁਲ, ਜਾਂ ਫਿਰ ਉਹਨਾਂ ਦਾ ਮੜੀ ਤੇ ਦੀਵਾ ਗੀਤ ਵੀ ਇਹਨਾਂ ਨੇ ਲਿਖਿਆ ਅਤੇ ਕਰਤਾਰ ਰਮਲਾ ਦੀ ਆਵਾਜ਼ ਦੇ ਵਿੱਚ ਬਹੁਤ ਹੀ ਚੁਲਬਲਾ ਜਿਹਾ ਗੀਤ ਸੀ ਟਾਟਾ ਕਰ ਗਏ ਜੀ। ਅਤੇ ਥੋੜ੍ਹੇ ਟਾਈਮ ਪਹਿਲਾਂ ਜੀਤ ਜਗਜੀਤ ਉਹਨਾਂ ਨੇ ਬੜਾ ਹੀ ਸੋਸ਼ਲ ਕੌਜ਼ ਦਾ ਇੱਕ ਗਾਣਾ ਗਾਇਆ ਸੀ ਊੜਾ ਤੇ ਜੂੜਾ, ਬਹੁਤ ਹੀ ਖੂਬਸੂਰਤ ਇਸ ਗਾਣੇ ਦੇ ਬੋਲ ਨੇ ਉਹ ਵੀ ਜਨਾਬ ਪੱਟੀ ਭੜੀਵਾਲਾ ਹੋਰਾਂ ਨੇ ਲਿਖੇ ਹੋਏ ਨੇਗੇ। ਜਾਂ ਫਿਰ ਅਸੀਂ ਛਿੰਦਾ ਸਾਹਿਬ ਦੀ ਆਵਾਜ਼ ਦੇ ਵਿੱਚ ਗੱਲ ਕਰੀਏ ਤਾਂ ਅਲਵਿਦਾ ਮੈਂ ਕਹਿ ਕੇ ਸੋਹਣੀਏ ਛੱਡ ਆਇਆ ਪਰਦੇਸਾਂ ਨੂੰ, ਜਾਂ ਫਿਰ ਪਾਵੇ ਦਿਲਾਂ 'ਚ ਜੁਦਾਈ ਪਰਦੇਸ਼ ਚੰਦਰਾ, ਹੈ ਨਾ ਜੀ। ਇਹ ਕੁਛ ਖੂਬਸੂਰਤ ਗਾਣੇ ਨੇ ਜਿਹੜੇ ਆਪਾਂ ਤੁਹਾਡੀ ਨਜ਼ਰ ਕੀਤੇ ਨੇ ਜਿਹੜੇ ਅੱਜ ਤੱਕ ਵੀ ਸੁਣੇ ਜਾਂਦੇ ਨੇਗੇ। ਤੁਹਾਡੀ ਜਦੋਂ ਆਪਾਂ ਗੀਤਕਾਰੀ ਦੇਖਦੇ ਹਾਂ, ਹੈ ਨਾ, ਤਾਂ ਬਹੁਤ ਸਾਰੇ ਗੀਤ ਨੇ ਜਿਹੜੇ ਤੁਸੀਂ ਪਰਦੇਸ ਨੂੰ ਮੁੱਖ ਰੱਖ ਕੇ ਲਿਖੇ ਹੋਏ ਨੇ। ਏ ਐਸ ਕੰਗ ਸਾਹਿਬ ਹੋਰਾਂ ਦਾ ਵੀ ਗੀਤ ਸੀਗਾ ਜੀ, ਅਤੇ ਇਹ ਕਿਉਂ? ਕਿਉਂਕਿ ਮੈਂ ਸ਼ੁਰੂ ਤੋਂ ਕਾਫੀ ਬਾਹਰ ਪ੍ਰਦੇਸ਼ਾਂ 'ਚ ਮੈਂ ਜਾਂਦਾ ਰਿਹਾ, ਤਕਰੀਬਨ 29 ਕੰਟਰੀਆਂ 'ਚ ਮੈਂ ਜਾ ਚੁੱਕਿਆ ਸਾਰੇ ਜੀ। ਅਤੇ ਮੈਂ ਉੱਥੋਂ ਜਾ ਕੇ ਉੱਥੋਂ ਦੇ ਸਾਡੇ ਜਿਹੜੇ ਇੱਥੋਂ ਦੇਸ਼ ਤੋਂ ਜਾਂ ਪੰਜਾਬ ਤੋਂ ਲੋਕ ਗਏ ਹੋਏ ਨੇ ਜੀ, ਉਹ ਕਿੱਦਾਂ ਉੱਥੇ ਮਿਹਨਤਾਂ ਕਰਕੇ ਕਿੱਦਾਂ ਉਹਨਾਂ ਦੀ ਜ਼ਿੰਦਗੀ ਆਪਣੀ ਬਸਰ ਕਰਦੇ ਨੇ ਅਤੇ ਕਿੱਦਾਂ ਔਖੇ ਹੋ ਕੇ ਕਿੰਨੀਆਂ ਕਮਾਈਆਂ ਕਰਦੇ ਨੇ ਅਤੇ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਿਲਾਂ ਜਾਂ ਆਪਣੇ ਪਿੰਡ ਤੋਂ ਜਾਂ ਆਪਣੇ ਘਰ ਤੋਂ ਦੂਰ ਆਪਣੇ ਦੇਸ਼ ਤੋਂ ਦੂਰ ਉਹਨਾਂ ਨੂੰ ਕਿੱਦਾਂ ਆਪਣੇ ਪਿੰਡ ਦੀ ਯਾਦ ਆਉਂਦੀ ਹੈ, ਉਹ ਸਾਰਾ ਉਹਨਾਂ ਦੇ ਵਿੱਚ ਰਹਿ ਕੇ ਮੈਂ ਕਾਫੀ ਕੁਛ ਸਿੱਖਿਆ, ਸਮਝਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ। ਅਤੇ ਉਹ ਗੀਤ ਮੇਰੇ ਕਹਿ ਲਈਏ ਵੀ ਮੈਨੂੰ ਲੱਗਿਆ ਕਿ ਗੀਤ ਉਹੀ ਹੁੰਦਾ ਅਸਲ ਦੇ ਵਿੱਚ ਜੋ ਲੋਕਾਂ ਦੇ ਵਿੱਚ ਜੋ ਕਿਸੇ ਦੇ ਉੱਤੇ ਕੋਈ ਘਟਨਾ ਵਾਪਰਦੀ ਹੈ ਤੁਸੀਂ ਉਹਦਾ ਦਰਦ ਜਾਂ ਉਹਦੀ ਖੁਸ਼ੀ ਆਪਣੇ ਉੱਤੇ ਹੰਢਾਉਂਦੇ ਹੋ ਫੇਰ ਹੀ ਗੀਤ ਬਣਦਾ ਜੀ। ਬਿਲਕੁਲ, ਅਤੇ ਉਹ ਗੀਤ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਸੁਰਿੰਦਰ ਛਿੰਦਾ ਜੀ ਦਾ ਕਿ ਅਲਵਿਦਾ ਮੈਂ ਕਹਿ ਕੇ ਸੋਹਣੀਆਂ ਛੱਡ ਆਇਆ ਪਰਦੇਸਾਂ ਨੂੰ, ਕਿਉਂਕਿ ਇੱਦਾਂ ਦੀ ਘਟਨਾ ਕਈ ਵਾਰ ਬਹੁਤ ਸਾਰੇ ਲੋਕ ਨੇ ਜਿਹੜੇ ਦੇਸ਼ਾਂ ਵਿੱਚ ਕਮਾਈ ਕਰਨ ਗਏ ਅਤੇ ਅਖੀਰ ਦੇ ਵਿੱਚ ਸੋਚਿਆ ਵੀ ਯਾਰ ਹੁਣ ਮੈਂ ਸਾਰਾ ਕੁਛ ਕਮਾ ਲਿਆ ਹੁਣ ਮੈਂ ਆਪਣੇ ਪਿੰਡ ਚਲਾ ਜਾਵਾਂ ਜੀ। ਅਤੇ ਇੱਦਾਂ ਦੇ ਗੀਤ ਪ੍ਰਦੇਸ਼ਾਂ ਦਾ ਇਸ ਕਰਕੇ ਰਿਹਾ ਕਿਉਂਕਿ ਮੈਂ ਪ੍ਰਦੇਸ਼ਾਂ 'ਚ ਗਿਆ ਬਹੁਤ ਹੈ। ਹਾਂਜੀ ਜੀ, ਅਤੇ ਪੰਜਾਬ ਗਵਰਨਮੈਂਟ ਵੱਲੋਂ ਤੁਹਾਨੂੰ ਸਟੇਟ ਗੀਤਕਾਰ ਦਾ ਅਵਾਰਡ ਵੀ ਮਿਲਿਆ, ਇਹ ਅਵਾਰਡ ਤੁਹਾਨੂੰ ਕਦੋਂ ਮਿਲਿਆ ਸੀ ਅਤੇ ਕਿਹੜੇ ਗੀਤਾਂ ਕਰਕੇ ਤੁਹਾਨੂੰ ਇਹ ਅਵਾਰਡ ਮਿਲਿਆ? ਇਹ ਅਵਾਰਡ ਜੀ ਮੈਨੂੰ ਮਿਲਿਆ ਸੀ 1992 ਦੇ ਵਿੱਚ ਅਤੇ ਇੱਕ ਖੰਨੇ ਦੇ ਨਾਲ ਹੈਗਾ ਸਾਡਾ ਸਕੂਲ, ਉੱਥੇ ਇੱਕ ਫੰਕਸ਼ਨ ਸੀਗਾ, ਫੰਕਸ਼ਨ ਦੇ ਦੌਰਾਨ ਸਾਰੇ ਜਿਹੜੇ ਬੁਲਾਏ ਹੋਏ ਸੀ ਉਹਦੇ ਵਿੱਚ ਅਲੱਗ ਅਲੱਗ ਟੀਚਰ ਵੀ ਸੀ, ਉਹਦੇ ਕੋਈ ਬੁੱਧੀਜੀਵੀ ਹੋਰ ਸਾਹਿਤਕਾਰ ਵੀ ਸੀ, ਸਾਰਿਆਂ ਨੂੰ ਅਵਾਰਡ ਦਿੱਤੇ ਗਏ। ਅਤੇ ਉਹਦੇ ਵਿੱਚ ਕਿਉਂਕਿ ਮੇਰੇ ਗੀਤ ਕਾਫੀ ਸਾਰੇ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਇੱਕ ਮੇਰਾ ਗੀਤ ਸੀ ਮੁੜਿਆਉਣ ਸਾਡੇ ਪਿੰਡਾਂ ਦੀਆਂ ਠੰਡੀਆਂ ਹਵਾਵਾਂ,
ਕਿਉਂਕਿ ਉਦੋਂ ਹਾਲਾਤ 99 'ਚ 90 'ਚ ਉੱਦਾਂ ਦੇ ਪੰਜਾਬ ਦੇ ਹਾਲਾਤ ਸੀ। ਉਸ ਗੀਤ ਕਰਕੇ ਅਤੇ ਮੇਰੀਆਂ ਹੋਰ ਬਹੁਤ ਸਾਰੀਆਂ ਰਚਨਾਵਾਂ ਸੀ ਕਿ ਸਾਡੇ ਪਿੰਡਾਂ ਵਾਲੀ ਵੇਖ ਲੈ ਨੁਹਾਰ ਸੱਜਣਾ ਛੱਡ ਪੱਥਰਾਂ ਦਾ ਸ਼ਹਿਰ ਗੇੜਾ ਮਾਰ ਸੱਜਣਾ, ਬਹੁਤ ਬੜੇ ਅੱਛੇ ਇੱਦਾਂ ਦੇ, ਕਿਉਂਕਿ ਉਦੋਂ ਮੈਂ ਜਿਹੜੇ ਗੀਤ ਲਿਖਦਾ ਸੀ ਗੀਤ ਵੀ ਲਿਖਦਾ ਸੀ, ਕਵਿਤਾਵਾਂ ਵੀ, ਗਜ਼ਲਾਂ ਵੀ, ਜਾਂ ਅਖਬਾਰਾਂ 'ਚ ਆਰਟੀਕਲ, ਉਹ ਮੇਰੇ ਸਾਰੇ ਅਖਬਾਰਾਂ 'ਚ ਵੀ ਛਪਦੇ ਰਹੇ ਅਤੇ ਉਸ ਕਰਕੇ ਉਹ ਮੈਨੂੰ ਜਿਹੜਾ ਗਵਰਨਮੈਂਟ ਨੇ ਸਟੇਟ ਗੀਤਕਾਰ ਅਵਾਰਡ ਦੇ ਨਾਲ ਸਨਮਾਨਿਆ ਜੀ। ਅਤੇ ਕਿਸੇ ਵੀ ਗੀਤਕਾਰ ਦੇ ਲਈ ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਪ੍ਰਾਪਤੀ ਹੋਰ ਕੋਈ ਨਹੀਂ ਹੋ ਸਕਦੀ ਕਿ ਜਦੋਂ ਤੁਹਾਡੀ ਜਿਹੜੀ ਸੂਬਾ ਸਰਕਾਰ ਆ ਤੁਹਾਨੂੰ ਤੁਹਾਡੇ ਕੰਮ ਕਰਕੇ ਸਨਮਾਨਿਤ ਕਰਦੀ ਹੈ, ਹੈ ਨਾ। ਅਤੇ ਸਰ ਆਪਾਂ ਇਸੇ ਦੌਰ ਦੇ ਵਿੱਚ ਇਹ ਵੀ ਦੇਖਦੇ ਹਾਂ ਤੁਹਾਡੇ ਵੀ ਬਹੁਤ ਸਮਕਾਲੀਨ ਜਿਹੜੇ ਗੀਤਕਾਰ ਰਹੇ ਨੇ ਉਹਨਾਂ ਨੇ ਗੀਤਕਾਰੀ ਤੋਂ ਬਾਅਦ ਖੁਦ ਅੱਗੇ ਆਉਣ ਦੇ ਲਈ ਗਾਉਣਾ ਵੀ ਸ਼ੁਰੂ ਕੀਤਾ, ਹੈ ਨਾ। ਅਤੇ ਤੁਹਾਡੇ ਨੇ ਕਦੇ ਜ਼ਿਹਨ ਦੇ ਵਿੱਚ ਇੱਦਾਂ ਆਇਆ ਕਿ ਪੱਟੀ ਭੜੀ ਵਾਲਾ ਜਿਹੜਾ ਬਤੌਰ ਗਾਇਕ ਵੀ ਕਦੇ ਇੰਡਸਟਰੀ ਦੇ ਵਿੱਚ ਆਵੇ? ਨਹੀਂ, ਚਾਹੁੰਦਾ ਦੇਖੋ ਹਰ ਇਨਸਾਨ ਹੁੰਦਾ, ਪਰ ਹੁੰਦਾ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੋਵੇ, ਜਾਂ ਤੁਸੀਂ ਜਿਸ ਮਕਸਦ ਨਾਲ ਤੁਰੇ ਹੋ ਕੀ ਉਹ ਮਕਸਦ ਤੁਸੀਂ ਕਿੱਥੇ ਪਹੁੰਚੇ ਹੋ ਜੀ, ਤੁਸੀਂ ਕਾਮਯਾਬ ਹੋ ਗਏ ਉਹ 'ਚ, ਪੂਰੇ ਹੋ ਗਏ, ਸੰਪੂਰਨ ਹੋ ਗਏ ਜਾਂ ਨਹੀਂ। ਅਤੇ ਮੈਨੂੰ ਇਹ ਲੱਗਦਾ ਕਿ ਮੈਂ ਹਾਲੇ ਗੀਤਕਾਰੀ ਦਾ, ਮੈਂ ਹਮੇਸ਼ਾ ਹੀ ਕਹਿੰਦਾ ਕਿ ਜਦੋਂ ਵੀ ਮੈਂ ਕੋਈ ਗੀਤ, ਮੈਨੂੰ ਲੱਗਦਾ ਕਿ ਇਹ ਹੁਣ ਸ਼ੁਰੂਆਤ ਹੋਈ ਹੈ, ਇਹ ਹੁਣ ਪਹਿਲਾ ਗੀਤ ਲਿਖਿਆ ਗਿਆ, ਹਰ ਗੀਤ ਮੈਨੂੰ ਲੱਗਦਾ ਕਿ ਮੇਰਾ ਪਹਿਲਾ ਗੀਤ ਹੈ। ਅਤੇ ਮੈਨੂੰ ਲੱਗਦਾ ਕਿ ਗੀਤਕਾਰੀ ਦਾ ਹੀ ਸਫ਼ਰ ਐਡਾ ਵੱਡਾ, ਇੰਨਾ ਲੰਬਾ ਹੈ, ਸਾਡਾ ਵਿਰਸਾ, ਸਾਡਾ ਸੱਭਿਆਚਾਰ ਇੰਨਾ ਅਮੀਰ ਹੈ, ਇਹਦੇ 'ਚ ਇੰਨਾ ਕੁਛ ਹੈ ਲਿਖਣ ਲਈ, ਅਤੇ ਮੈਨੂੰ ਲੱਗਦਾ ਕਿ ਹਲੇ ਤਾਂ ਮੈਨੂੰ ਇਹੀ ਲਿਖਣ ਲਈ ਬਹੁਤ ਟਾਈਮ ਲੱਗ ਜਾਣਾ, ਅਤੇ ਗਾਉਣਾ ਤਾਂ ਫਿਰ ਸੋਚਾਂਗੇ ਜਦੋਂ ਗੀਤਕਾਰ ਪੂਰੇ ਬਣ ਗਏ ਜੀ। ਬਿਲਕੁਲ, ਤੁਸੀਂ ਇੰਨੇ ਟਾਈਮ ਤੋਂ ਗੀਤਕਾਰੀ ਕਰਦੇ ਆ ਰਹੇ ਹੋ, ਅੱਜ ਵੀ ਜਿਹੜੀ ਤੁਹਾਡੀ ਸੋਚ ਆ ਉਹੀ ਆ, ਕਿਉਂਕਿ ਤੁਸੀਂ ਹਮੇਸ਼ਾ ਹੀ ਸੱਭਿਆਚਾਰ ਦੇ ਦਾਇਰੇ 'ਚ ਰਹਿ ਕੇ ਗੀਤ ਲਿਖੇ ਨੇ, ਜਾਂ ਪਿੰਡਾਂ ਦੀਆਂ ਗਲੀਆਂ ਨੂੰ ਯਾਦ ਕਰਕੇ, ਜਾਂ ਫਿਰ ਪੰਜਾਬ ਨੂੰ ਯਾਦ ਕਰਕੇ ਹਮੇਸ਼ਾ ਗੀਤ ਲਿਖੇ ਨੇਗੇ, ਹੈ ਨਾ। ਪਰ ਅੱਜ ਕੱਲ੍ਹ ਦੇ ਗੀਤਕਾਰਾਂ ਦੀ ਕੁਝ ਸੋਚ ਹੋਰ ਆ, ਤੁਹਾਡੀ ਸੋਚ ਆ ਜਿਹੜੀ ਉਹ ਹਮੇਸ਼ਾ ਉੱਥੇ ਹੀ ਅਟਲ ਕਿਉਂ ਰਹੀ ਆ? ਨਹੀਂ ਬਿਲਕੁਲ, ਸਮੇਂ ਦੇ ਨਾਲ ਇੱਦਾਂ ਨਹੀਂ, ਸਮੇਂ ਦੇ ਨਾਲ ਅਸੀਂ ਵੀ ਲਿਖਦੇ ਰਹੇ ਹਾਂ, ਸਮੇਂ ਦੇ ਨਾਲ ਬਦਲਾਅ ਆ, ਪਰ ਕੁਛ ਗੀਤ, ਕੁਛ ਵਿਸ਼ੇ ਇੱਦਾਂ ਦੇ ਹੁੰਦੇ ਨੇ ਵੀ ਜਿਹੜੇ ਇੱਕ ਵਾਰ ਤੁਸੀਂ ਲਿਖ ਗਏ, ਅਗਰ ਮੈਂ ਪ੍ਰਦੇਸ਼ਾਂ ਦਾ ਗੀਤ ਲਿਖਤਾ, ਅਗਰ ਮੈਂ ਗੀਤ ਲਿਖਤਾ ਕਿ ਸੱਤ ਸਮੁੰਦਰੋਂ ਪਾਰ ਬਹਿ ਗਿਆ ਮਾਂ ਦੇ ਲਾਡਲੇ ਪੁੱਤਰ ਵੇ, ਪਿਓ ਤੇਰੇ ਦਾ ਹੱਕ ਦੇਣ ਤੋਂ ਗਏ ਸ਼ਰੀਕ ਵੀ ਮੁਕਰ ਵੇ, ਦੱਸ ਕੀ ਦੇ ਸਿਰ ਦੋਸ਼ ਮੜਾ ਮੈਂ ਰੁੱਸ ਗਈਆਂ ਤਕਦੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਘਰ ਜ਼ਮੀਰਾਂ ਦਾ। ਜੀ ਜੀ, ਅਗਰ ਮੈਂ ਐਡਾ ਵੱਡਾ ਇੱਕ ਗੀਤ ਲਿਖਣ ਤੋਂ ਬਾਅਦ, ਅਤੇ ਮੈਂ ਹੁਣ ਜੇ ਮੈਂ ਗੱਲ ਕਰਾਂ ਕਿ ਮੈਂ 4 ਟਰੈਕਟਰ ਲੈ ਲਿਆ, ਜਾਂ ਮੈਂ ਗੰਡਾਸਾ ਚੱਕ ਲਿਆ, ਜਾਂ ਮੈਂ ਇੱਦਾਂ ਦਾ, ਤਾਂ ਮੈਨੂੰ ਲੱਗਦਾ ਕਿ ਫਿਰ ਮੈਨੂੰ ਮੇਰੀ ਕਲਮ ਨੇ ਤਾਂ ਮਾਫ਼ ਹੀ ਨਹੀਂ ਕਰਨਾ, ਤਾਂ ਮੇਰੇ ਸਰੋਤੇ ਜਾਂ ਦੁਨੀਆ ਸਾਰੀ ਕਿੱਦਾਂ ਮਾਫ, ਮੇਰਾ ਆਪਣੀ ਜ਼ਮੀਰ, ਆਪਣੀ ਸੋਚ ਹੈ ਕਿ ਤੁਸੀਂ ਜੋ ਇੱਕ ਵਾਰ ਤੁਹਾਨੂੰ ਮੁਕਾਮ ਸਾਡੇ ਸਰੋਤਿਆਂ ਨੇ ਪਿਆਰ ਦੇ ਨਾਲ ਤੁਸੀਂ ਹਾਸਲ ਕਰ ਲਿਆ, ਤੁਹਾਨੂੰ ਉਸ ਮੁਕਾਮ 'ਤੇ ਖੜ੍ਹਨਾ ਪੈਣਾ। ਜੇ ਆਪਾਂ ਗੱਲ ਕਰੀਏ ਅੱਜ ਗੁਰਦਾਸ ਮਾਨ ਜੀ ਦੀ ਗੱਲ ਕਰੀਏ, ਉਹ ਜਿੱਥੇ ਉਦੋਂ ਸੀ ਉਹ ਅੱਜ ਵੀ ਉਹੀ ਸੋਚ, ਉਹ ਉੱਦਾਂ ਹੀ ਨੇ, ਉਹ ਖੜ੍ਹੇ ਵੀ ਇਸੇ ਕਰਕੇ ਅਟਲ ਉਹੀ ਹੈ। ਪਰ ਸਮੇਂ ਦੇ ਨਾਲ ਚੱਲਣਾ ਵੀ ਬਹੁਤ ਜ਼ਰੂਰੀ ਹੈ, ਸਮੇਂ ਦੇ ਨਾਲ ਚੱਲ ਕੇ ਵੀ ਅਸੀਂ ਗੱਲ ਕਰ ਸਕਦੇ ਹਾਂ, ਪਰ ਮੈਂ ਜਿਵੇਂ ਪਹਿਲਾਂ ਕਿਹਾ ਕਿ ਕੁਛ ਕੁ ਵਿਸ਼ੇ ਹੁੰਦੇ ਨੇ ਜਿਨ੍ਹਾਂ ਨੂੰ ਮੇਰੀ ਸੋਚ ਨੇ ਇਜਾਜ਼ਤ ਨਹੀਂ ਦਿੱਤੀ ਕਿ ਮੈਂ ਉੱਦਾਂ ਦੇ ਵਿਸ਼ੇ ਲਿਖ ਸਕਾਂ। ਜੀ, ਤੁਸੀਂ ਕਿਹਾ ਕਿ ਸਮੇਂ ਦੇ ਨਾਲ ਵੀ ਚੱਲਣਾ ਚਾਹੀਦਾ, ਪਰ ਤੁਹਾਡਾ ਗੀਤਕਾਰੀ ਦੇ ਵਿੱਚ ਵੀ ਥੋੜ੍ਹਾ ਗੈਪ ਰਿਹਾ, ਕਿਉਂਕਿ 2017 ਦੇ ਵਿੱਚ ਹਰਦੀਪ ਸਾਵਰਨ ਦਾ ਗੀਤ ਆਇਆ ਸੀ ਸਰਦਾਰੀ, ਅਤੇ 9 ਸਾਲਾਂ ਬਾਅਦ ਉਹਨਾਂ ਨੇ ਕੋਈ ਗਾਣਾ ਕੀਤਾ ਸੀਗਾ, ਹੈ ਨਾ। ਅਤੇ ਐਵੇਂ ਹੀ ਆਪਾਂ ਤੁਹਾਡੀ ਗੀਤਕਾਰੀ ਦੇ ਵਿੱਚ ਵੀ ਦੇਖਦੇ ਹਾਂ ਕਿ ਕੁਛ ਟਾਈਮ ਦੇ ਲਈ ਤੁਸੀਂ ਇੰਡਸਟਰੀ ਤੋਂ ਮਨਫੀ ਹੁੰਦੇ ਹੋ। ਬਿਲਕੁਲ ਜੀ, ਬਿਲਕੁਲ, ਉਹ ਕਿਉਂਕਿ ਉਹਦੇ ਵਿੱਚ ਇਹੀ ਸੀ, ਇੱਕ ਤਾਂ ਦੌਰ ਆ ਗਿਆ, ਪਹਿਲਾਂ ਡਿਊਟ ਦਾ ਦੌਰ ਆ ਗਿਆ, ਕਿਉਂਕਿ ਡਿਊਟ ਹੁਣ ਹਰ ਇੱਕ ਰਾਈਟਰ ਦੀ ਆਪਣੀ ਆਪਣੀ ਲਿਖਣ ਦਾ ਹੈਗਾ ਢੰਗ ਹੈ, ਲਿਖਣ ਦਾ ਸਟਾਈਲ ਹੈ, ਅਤੇ ਮੈਂ ਕਿਉਂਕਿ ਡਿਊਟ ਗੀਤ ਮੈਂ ਕਦੇ ਬਹੁਤੇ ਲਿਖੇ ਨਹੀਂ, ਲਿਖੇ ਨੇ 2-4 ਪਰ ਜ਼ਿਆਦਾ ਨਹੀਂ ਲਿਖੇ ਜੀ। ਅਤੇ ਇੱਕ ਤਾਂ ਮੈਂ ਉਦੋਂ ਕਿਉਂਕਿ ਡਿਊਟ ਦਾ ਦੌਰ ਸੀ ਉਹ ਨਹੀਂ ਲਿਖੇ, ਉਸ ਤੋਂ ਬਾਅਦ ਫਿਰ ਆ ਗਿਆ ਜਿਹੜਾ ਹੁਣ ਆਪਾਂ ਚੱਲਦੇ ਹਾਂ, ਪੌਪ ਆ ਗਿਆ, ਰੈਪ ਆ ਗਏ, ਦੂਸਰਾ ਆ ਗਿਆ ਪੰਜਾਬੀ ਕਲਚਰ ਨੂੰ ਜਿਹੜਾ ਸਾਡੇ ਪੱਛਮੀ
ਜਿਹੜਾ ਉਹਦਾ ਚੜ੍ਹ ਗਈ ਪਾਣ ਚੜ੍ਹ ਗਈ ਅਤੇ ਅਸੀਂ ਗੀਤਕਾਰ ਸਾਡੇ ਨੇ ਜਿਹੜੇ ਉਹ ਲੋਕ ਗੀਤ ਨਾ ਹੁੰਦੇ ਹੋਏ ਇਹ ਬ੍ਰੈਂਡਡ ਗੀਤ ਬਣ ਗਏ, ਬ੍ਰੈਂਡਾਂ ਦੇ ਨਾਮ ਆ ਗਏ ਉਹਦੇ 'ਚ, ਉਹਨਾਂ ਦੀ ਐਡ ਆ ਗਈ, ਟਰੈਕਟਰਾਂ ਦੀ ਐਡ ਆ ਗਈ, ਉਹਦੀ ਮਤਲਬ ਉਹ ਕੀ ਹੋ ਗਿਆ, ਕਿਉਂਕਿ ਤੁਸੀਂ ਕਲਮ ਤੁਹਾਡੀ ਤਾਂ ਹੀ ਵਾਜਬ ਹੈ, ਜਾਇਜ਼ ਹੈ ਜੇ ਉਹਦੇ 'ਚ ਤੁਸੀਂ ਦੁਨੀਆ ਦੇ ਆਪਣੇ ਆਲੇ ਦੁਆਲੇ ਦੇ ਆਪਣੇ ਸਮਾਜ ਦੇ ਆਪਣੇ ਦੇਸ਼ ਦੇ ਵਿਸ਼ਿਆਂ ਨੂੰ ਗੱਲ ਕਰਾਂਗੇ। ਜੀ ਹੁਣ ਜੇ ਮੈਂ ਗੀਤਾਂ ਦੇ ਵਿੱਚ ਮੈਂ ਚਾਈਨਾ ਦੇ ਬ੍ਰੈਂਡ ਦੀ ਗੱਲ ਕਰਦਾ ਜਾਂ ਮੈਂ ਅਮਰੀਕਾ ਦੇ ਬ੍ਰੈਂਡਾਂ ਦੀ ਗੱਲ ਕਰਦਾ ਤਾਂ ਮੇਰੇ ਦੇਸ਼ ਦੇ ਜਿਹੜੇ ਬ੍ਰੈਂਡ ਨੇ ਉਹ ਕਿੱਥੇ ਗਏ? ਬਿਲਕੁਲ ਠੀਕ ਹੈ ਜੀ। ਅਤੇ ਕਿਤੇ ਨਾ ਕਿਤੇ ਸਾਨੂੰ ਇਹ ਵੀ ਹਰ ਜਗ੍ਹਾ ਇਹ ਮਹਿਸੂਸ ਹੁੰਦਾ ਰਿਹਾ ਕਿ ਨਹੀਂ ਸਾਨੂੰ ਜਦੋਂ ਵੀ ਅਸੀਂ ਗੱਲ ਕਰੀਏ ਅਸੀਂ, ਕਿਉਂਕਿ ਅਸੀਂ ਕਿਸੇ ਤੋਂ ਘੱਟ ਨਹੀਂ, ਸਾਡਾ ਦੇਸ਼ ਸਾਡਾ ਪੰਜਾਬ, ਪੰਜਾਬ ਨੂੰ ਤਾਂ ਮੈਂ ਨੰਬਰ ਪਹਿਲਾਂ ਹੀ ਦੁਨੀਆ 'ਚੋਂ, ਦੁਨੀਆ ਦਾ ਇੱਕੋ ਇੱਕੋ ਹੈ ਜਿਹਨੂੰ ਮੈਂ ਕਹਿੰਦਾ ਵੀ ਸਭ ਤੋਂ ਵਧੀਆ ਅਗਰ ਕੋਈ ਰਹਿਣ ਦੀ ਜਗ੍ਹਾ ਜਾਂ ਦੇਸ਼ ਹੈ ਤਾਂ ਪੰਜਾਬ ਹੈ। ਅਤੇ ਅਸੀਂ ਅਗਰ ਪੰਜਾਬ ਦੀ ਗੱਲ ਨਾ ਕਰਦੇ ਹੋਏ ਅਸੀਂ ਅਮਰੀਕਾ ਦੀ, ਹੋਰ ਦੇਸ਼ਾਂ ਦੀ ਗੱਲ ਕਰਾਂਗੇ, ਕਿਸੇ ਵੀ ਦੇਸ਼ ਦੀ ਗੱਲ ਕਰਾਂਗੇ ਤਾਂ ਸਾਡਾ ਸੱਭਿਆਚਾਰ ਮਤਲਬ ਅਸੀਂ ਉੱਥੋਂ ਦੂਰ ਹੋ ਜਾਵਾਂਗੇ। ਉਹਦਾ ਕਾਰਨ ਇੱਕ ਤੁਸੀਂ ਵੀ ਆਪਾਂ ਸਾਰੇ ਦੇਖਦੇ ਹਾਂ ਆਏ ਦਿਨ ਕਿ ਜੇ ਗਾਣਾ ਆਉਂਦਾ ਵੀ ਉਹ ਤਾਂ 3 ਘੰਟਿਆਂ ਬਾਅਦ ਉਹ ਗਾਣਾ ਕਿਸੇ ਨੂੰ ਯਾਦ ਨਹੀਂ ਹੁੰਦਾ, ਖਤਮ। ਹਾਂਜੀ ਠੀਕ ਹੈ ਜੀ। ਅਤੇ ਤੁਸੀਂ ਗੱਲ ਕੀਤੀ ਮੇਲਾ ਵੇਖਦੀ ਹੈ ਮੁਟਿਆਰੇ ਦੀ, ਤੁਸੀਂ ਗੱਲ ਕੀਤੀ ਮਾਨਕ ਸਾਹਿਬ ਦੇ ਗੀਤ ਦੀ, ਜਾਂ ਆਪਾਂ ਗੱਲ ਕਰੀਏ ਰੰਗਲਾ ਪੰਜਾਬ ਗੀਤ, ਅੱਜ ਵੀ DJ 'ਚ ਰੰਗਲਾ ਪੰਜਾਬ ਵੱਜਦਾ, ਅੱਜ ਵੀ ਉਹ ਇੰਨੇ 20 ਸਾਲਾਂ ਤੋਂ ਬਾਅਦ ਅੱਜ ਵੀ ਲੋਕ ਉਹਨੂੰ ਸੁਣਦੇ ਨੇ। ਅਤੇ ਉਹਦਾ ਕਾਰਨ ਇਹੀ ਹੈ ਕਿਉਂਕਿ ਉਹ ਵਿਸ਼ੇ ਕਿਤੇ ਨਾ ਕਿਤੇ ਲੋਕਾਂ ਨਾਲ ਜੁੜੇ ਹੋਏ ਵਿਸ਼ੇ ਸੀ। ਅਤੇ ਬਾਕੀ ਜਿਹੜਾ ਸਫ਼ਰ ਸੀ ਉਹਦੇ ਵਿੱਚ ਅਸੀਂ ਫਿਰ ਕੈਸਟ ਕਲਚਰ ਤੋਂ ਥੋੜ੍ਹਾ ਜਿਹਾ ਪਿੱਛੇ ਹਟੇ, ਪਰ ਜਿਹੜੀ ਕਲਮ ਆ ਉਹ ਤਾਂ ਸਦਾ ਚੱਲਦੀ ਰਹਿੰਦੀ ਆ, ਕਲਮ ਤਾਂ ਰੁਕੀ ਨਹੀਂ ਅਸੀਂ। ਅਤੇ ਉਹਦੇ ਦੌਰਾਨ ਫਿਰ ਮੈਂ ਆਪਣੀਆਂ ਕਿਤਾਬਾਂ ਜਾਂ ਉਹਦੇ ਆਉਣ ਵਾਲਾ ਸਮਾਂ ਕਿਹੜਾ ਹੋਣਾ ਜਾਂ ਉੱਦਾਂ ਦੇ ਕੋਈ ਰਚਨਾਵਾਂ, ਲੇਖ, ਕਾਫੀ ਕੁਛ ਲਿਖਿਆ, ਲਿਟਰੇਚਰ ਬਹੁਤ ਕੁਛ ਲਿਖਿਆ, ਪੜ੍ਹਿਆ ਬਹੁਤ ਕੁਛ, ਪੜ੍ਹਨ ਨੂੰ ਟਾਈਮ ਮਿਲਿਆ, 4-5 ਸਾਲ ਪੜ੍ਹੇ ਫਿਰ ਕਾਫੀ ਜੀ, ਕਿਉਂਕਿ ਪੜ੍ਹਨਾ ਬਹੁਤ ਜ਼ਰੂਰੀ ਹੈ ਜੀ। ਤੁਸੀਂ ਕਲੀਆਂ ਦੇ ਬਾਦਸ਼ਾਹ, ਕੁਲਦੀਪ ਮਾਣਿਕ ਸਾਹਿਬ, ਸੁਰਿੰਦਰ ਸ਼ਿੰਦਾ ਸਾਹਿਬ, ਹੈ ਨਾ, ਅਤੇ ਦਵਿੰਦਰ ਖੰਨੇਵਾਲਾ, ਇਹਨਾਂ ਲੋਕਾਂ ਦੀ ਤੁਸੀਂ ਸੰਗਤ ਮਾਣੀ ਹੈ, ਹੁਣ ਤੱਕ ਦੀ ਗੀਤਕਾਰੀ ਦੇ ਵਿੱਚ ਕੋਈ ਖੂਬਸੂਰਤ ਲਮਹਾ ਜਾਂ ਫਿਰ ਜ਼ਿੰਦਗੀ ਦਾ ਕੋਈ ਹੁਸਨ ਇਤਫਾਕ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਅਗਰ ਸਾਂਝਾ ਕਰਨਾ ਹੋਵੇ? ਦੇਖੋ ਜੀ, ਵੈਸੇ ਤਾਂ ਜ਼ਿੰਦਗੀ ਦੀ ਹਰ ਰੋਜ਼ ਮਤਲਬ ਕੋਈ ਨਾ ਕੋਈ ਨਵੀਂ ਘਟਨਾ ਹੁੰਦੀ ਹੈ, ਹੈ ਨਾ, ਚੱਲਦੀਆਂ ਰਹਿੰਦੀਆਂ। ਅਤੇ ਮੇਰਾ ਇਹ ਹੈਗਾ ਜੀ, ਕਿਉਂਕਿ ਮੈਨੂੰ ਇੱਕੋ ਘਟਨਾ ਵਾਰ ਵਾਰ ਯਾਦ ਆਉਂਦੀ ਹੁੰਦੀ ਹੈ ਕਿ ਮੈਂ ਜਦੋਂ ਗੀਤ ਨਵੇਂ ਨਵੇਂ ਲਿਖਣਾ ਸ਼ੁਰੂ ਕੀਤੇ, ਮੇਰੇ ਲਈ ਉਹ ਘਟਨਾ ਬਹੁਤ ਵੱਡੀ ਹੈ, ਬਾਕੀ ਚਲੋ ਆਮ ਜ਼ਿੰਦਗੀ ਦੇ ਨੇ। ਅਤੇ ਮੈਂ ਗੀਤ ਲਿਖ ਕੇ, ਕਿਉਂਕਿ ਮੈਨੂੰ ਲੱਗਦਾ ਸੀ ਕਿ ਇਹ ਗੀਤ ਜਿਹੜੇ ਨੇ ਕਿਸੇ ਬਹੁਤ ਵੱਡਾ ਗਾਇਕ ਇਹਨੂੰ ਗਾ ਸਕਦਾ, ਅਤੇ ਮੈਂ ਸੋਚ ਕੇ ਉਹੀ ਲਿਖੇ। ਮੈਂ ਗੀਤ ਲਿਖ ਕੇ ਜਨਾਬ ਕੁਲਦੀਪ ਮਾਣਕ ਸਾਹਿਬ ਦੇ ਦਫ਼ਤਰ ਲੁਧਿਆਣੇ ਚਲਾ ਗਿਆ, ਅਤੇ ਮੈਂ ਜਾ ਕੇ ਉਹ ਜਿੱਦਾਂ ਹੁੰਦਾ ਹੈ ਨਾ, ਉਹਨਾਂ ਨੇ ਸੋਚਿਆ ਵੀ ਛੋਟਾ ਜਿਹਾ ਮੁੰਡਾ ਪੜ੍ਹਨੇ ਵਾਲਾ, ਪਤਾ ਨਹੀਂ ਕੀ ਲਿਖਿਆ ਹੋਣਾ ਕੀ ਨਹੀਂ, ਉਹਨਾਂ ਨੇ ਇੱਦਾਂ ਨਿਗਾਹ ਮਾਰ ਕੇ ਅਤੇ ਰੱਖ ਦਿੱਤੀ, ਹੈ ਨਾ, ਕਾਪੀ ਪਈ ਰਹੀ। ਅਤੇ ਫਿਰ ਕਿੰਨੇ ਸਾਲਾਂ ਬਾਅਦ ਵਕਤ ਬਦਲਿਆ, ਜਦੋਂ ਮੇਰੇ ਗਾਣੇ ਚੱਲ ਗਏ, ਹੋਰ ਬਹੁਤ ਗਾਣੇ ਹਿੱਟ ਹੋ ਗਏ, ਫਿਰ ਬਾਣੀ ਵਾਰੀ ਆਈ ਜਨਾਬ ਕੁਲਦੀਪ ਮਾਣਕ ਸਾਹਿਬ ਦੀ ਰਿਕਾਰਡਿੰਗ ਦੀ। ਅਤੇ ਕੰਪਨੀ ਵਾਲਿਆਂ ਨੇ ਮੈਨੂੰ ਅਪਰੋਚ ਕੀਤਾ ਕਿ ਮਾਣਕ ਸਾਹਿਬ ਲਈ ਗੀਤ, ਉਹਨਾਂ ਨੂੰ ਪਤਾ ਸੀ ਵੀ ਹੁਣ ਇਹਦੇ ਗੀਤ ਹਿੱਟ ਹੁੰਦੇ ਨੇ, ਚੱਲਦੇ ਨੇ, ਅਤੇ ਆਪਾਂ ਇਹ ਤੋਂ ਮਾਣਕ ਸਾਹਿਬ ਲਈ ਗੀਤ, ਮੈਂ ਕਿਹਾ ਜੀ ਗਾਣੇ ਤਾਂ ਹੈਗੇ ਨੇ, ਅਤੇ ਮੈਂ ਲਿਖ ਕੇ ਉਹੀ ਗਾਣੇ ਜਿਹੜੇ 3 ਸੀ ਗਾਣੇ, ਮੈਂ ਉਹੀ ਦੁਬਾਰਾ ਲਿਖ ਕੇ ਦੁਬਾਰਾ ਤੋਂ ਮੈਂ ਫਿਰ ਦੇ ਤੇ, ਉਹ ਕਹਿੰਦੇ ਜੀ ਬਹੁਤ ਵਧੀਆ ਗੀਤ ਨੇ ਜੀ, ਕਿਉਂਕਿ ਨਾਮ ਵੱਡਾ ਹੋ ਗਿਆ ਬਿਲਕੁਲ, ਅਤੇ ਇੱਕ ਨਵਾਂ ਕਾਲਜ ਦੇ ਮੁੰਡੇ ਤੋਂ ਇੱਕ ਹਿੱਟ ਗੀਤਕਾਰ ਬਣ ਗਿਆ, ਲੈਵਲ ਵੱਡਾ ਹੋ ਗਿਆ, ਪੱਧਰ ਵੱਡਾ ਹੋ ਗਿਆ, ਦੁਨੀਆ ਜਾਣਨ ਲੱਗ ਗਈ, ਅਤੇ ਉਹ ਗੀਤ ਅੱਛੇ ਲੱਗਣ ਲੱਗ ਗਏ ਜੀ, ਵਰਡਿੰਗ ਉਹੀ ਸੀ, ਗਾਣੇ ਉਹੀ ਸੀ, ਸਭ ਕੁਛ ਉਹੀ ਸੀ, ਅਤੇ ਨਜ਼ਰੀਆ ਬਦਲ ਗਿਆ, ਰਿਕਾਰਡ ਹੋ ਗਏ ਗੀਤ, ਸਾਰਾ ਕੁਛ ਹੋ ਗਿਆ। ਜਦੋਂ ਰਿਕਾਰਡਿੰਗ ਹੋਣ ਤੋਂ ਬਾਅਦ ਜਦੋਂ ਕੈਸਟ ਰਿਲੀਜ਼ ਹੋਣੀ ਸੀ ਤਾਂ ਮੈਨੂੰ, ਮੈਂ ਦੱਸਿਆ ਫਿਰ ਇੱਕ ਵਾਰ ਇਕੱਠੇ ਹੋਏ ਜਦੋਂ ਅਸੀਂ, ਮਾਣਕ ਸਾਹਿਬ ਕਹਿੰਦੇ ਵੀ ਬਹੁਤ ਵਧੀਆ ਯਾਰ ਤੂੰ ਗੀਤਕਾਰ ਆ, ਬਹੁਤ ਵਧੀਆ। ਮੈਂ ਕਿਹਾ ਜੀ ਮੈਂ ਇਹ ਅੱਜ ਤੋਂ 8-9 ਸਾਲ 10 ਸਾਲ ਪਹਿਲਾਂ ਇਹੀ ਗੀਤ ਤੁਹਾਡੇ ਟੇਬਲ ਦੇ ਉੱਤੇ ਰੱਖਤੇ ਸੀ ਤੁਸੀਂ, ਵੀ ਕੋਈ ਨਾ ਮੈਂ ਰੱਖ ਜਾ, ਮੈਂ ਇਹਨੂੰ ਟਾਈਮ ਕੱਢ ਕੇ ਦੇਖੂੰਗਾ, ਅਤੇ ਇੰਨੇ ਸਾਲਾਂ ਬਾਅਦ ਉਹੀ ਗੀਤ ਨੇ ਇਹ ਸਿਰਫ ਜਿਹੜੇ ਤੁਸੀਂ ਦੁਬਾਰਾ ਰਿਕਾਰਡ ਕੀਤੇ। ਇਹ ਮੇਰੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ, ਮੇਰੇ ਲਈ ਖੁਸ਼ੀ ਦਾ ਮੁਕਾਮ ਵੀ ਸੀ ਕਿ ਇੰਨੇ ਸਾਲਾਂ ਬਾਅਦ ਉਹੀ ਚੀਜ਼ ਦੁਬਾਰਾ ਤੋਂ ਕਿੱਦਾਂ ਫਿੱਟ ਹੋ ਗਈ, ਸਿਰਫ ਇਹ ਕਿਉਂਕਿ ਸਮੇਂ ਦਾ ਬਦਲਾਅ ਸੀ ਅਤੇ ਨਾਮ ਜਿਹੜਾ ਸ਼ੋਹਰਤ ਦਾ ਬਦਲਾਅ ਸੀ,
ਉਹਦੇ ਕਰਕੇ ਕੀ ਦੁਬਾਰਾ ਉਹ ਹਿੱਟ ਹੋਏ, ਚੱਲੇ ਵੀ ਬਹੁਤ ਜੀ ਤੇ ਦੁਨੀਆ ਜਾਣਦੀ। ਵਕਤ ਬਦਲਿਆ, ਦੌਰ ਬਦਲ ਗਏ, ਕਿਸਮਤ ਦੇ ਜਦੋਂ ਤੌਰ ਬਦਲ ਗਏ, ਰੁਣਾ ਪੈ ਗਿਆ ਵਿੱਚ ਪਰਦੇਸਾਂ ਹੋ ਹੋ ਕੇ ਮਜਬੂਰ, ਮੇਰੇ ਪਿੰਡ ਦੀਆਂ ਗਲੀਆਂ ਨੂੰ ਕਹਿ ਦਿਓ ਤੁਹਾਡੀ ਯਾਦ ਨਹੀਂ ਭੁਲਾਈ ਜਾ ਕੇ ਵਤਨਾਂ ਤੋਂ ਦੂਰ। ਜੀ ਇਹ AS ਕੰਗ ਸਾਹਿਬ ਉਹਨਾਂ ਨੇ ਲਿਸ਼ਕਾਰਾ ਦੀ ਸਟੇਜ ਤੇ ਗੀਤ ਗਾਇਆ ਸੀ ਅਤੇ ਪਿੰਡ ਦੀਆਂ ਗਲੀਆਂ ਤੁਹਾਡੀ ਕਿਤਾਬ ਆ ਜਿਹੜੀ ਗੀਤਾਂ ਵਾਲੀ, ਉਹਦਾ ਟਾਈਟਲ ਸੌਂਗ, ਉਹਦਾ ਟਾਈਟਲ ਸੀਗਾ ਇਹ। ਹਾਂਜੀ ਉਹਦਾ ਸਟੇਜ ਤੇ ਉਹ ਰਿਲੀਜ਼ ਹੋ ਚੁੱਕੀ ਆ ਅਤੇ ਪਿਛਲੇ ਕਈ ਸਾਲਾਂ ਤੋਂ ਆਪਾਂ ਸੁਣਦੇ ਆ ਰਹੇ ਹਾਂ ਤੁਹਾਡੀ ਕਿਤਾਬ ਪੰਜਾਬ ਜ਼ਿੰਦਾਬਾਦ ਬਾਰੇ ਤੇ ਅੱਜ ਵੀ ਤੁਸੀਂ ਉਹਦੀ ਗੱਲ ਕਰਦੇ ਹੋ। ਇਹ ਕਿਤਾਬ ਇੰਨਾ ਟਾਈਮ, ਲੰਮਾ ਟਾਈਮ ਕਿਉਂ ਲੈ ਗਈ ਆ ਪਬਲਿਸ਼ ਹੋਣ ਦੇ ਲਈ? ਅਸਲ ਦੇ ਵਿੱਚ ਇਹ ਸੀਗਾ ਜੀ, ਉਹਦੇ ਵਿੱਚ ਕਿਤਾਬ ਦੇ ਵਿੱਚ ਕਿਉਂਕਿ ਜ਼ਿਆਦਾਤਰ ਜਿਹੜੇ ਗਾਣੇ ਨੇ ਪਹਿਲਾਂ ਕੀ ਕਰਦੇ ਹਾਂ ਅਸੀਂ ਆਮ ਤੌਰ 'ਤੇ ਜਿਹੜੀ ਪਿੰਡ ਦੀਆਂ ਗਲੀਆਂ ਸੀ ਉਹ 'ਚ ਕੀ ਸੀ, ਜਿਹੜੇ ਗਾਣੇ ਰਿਕਾਰਡ ਹੋ ਗਏ, ਸਾਰੇ ਰਾਈਟਰ ਗੀਤਕਾਰਾਂ ਦਾ ਇਹ ਹੁੰਦਾ ਕੋਈ ਰਿਕਾਰਡ ਹੋ ਗਏ, ਚਲੋ ਇਹ ਸਾਂਭੇ ਰਹਿ ਜਾਣਗੇ ਕਿਤੇ ਨਾ ਕਿਤੇ ਸਾਹਿਤ ਦੇ ਵਿੱਚ ਪਏ ਰਹਿ ਜਾਣਗੇ ਕਿਤਾਬ ਦੇ ਰੂਪ ਦੇ ਵਿੱਚ ਉਹ ਗਾਣੇ। ਇਹਦੇ ਵਿੱਚ ਫਿਰ ਕੀ ਕੀਤਾ ਮੈਂ, ਨਵੇਂ ਗਾਣੇ ਬਹੁਤ ਸਾਰੇ ਰਿਕਾਰਡ ਜੇ ਰਿਕਾਰਡਡ ਆਪਾਂ ਕਹਿ ਲਈਏ ਜਾਂ ਮਾਰਕੀਟ 'ਚ ਆਏ ਹੋਏ ਤਾਂ 5-7-10 ਗਾਣੇ ਹੋਣੇ ਆ, ਜਿਹੜੇ ਬਾਕੀ ਦੇ ਪੂਰੀ ਦੀ ਪੂਰੀ ਕਿਤਾਬ ਹੈ ਉਹ ਨਵੇਂ ਵਿਸ਼ੇ, ਨਵੀਆਂ ਗੱਲਾਂ, ਸਮੇਂ ਦੇ ਹਿਸਾਬ ਦੀਆਂ ਗੱਲਾਂ, ਜਿਵੇਂ ਜਿਵੇਂ ਬਦਲਦਾ ਗਿਆ ਉਹ ਸਮਾਂ 4-5 ਸਾਲ ਜਿਵੇਂ ਜਿਵੇਂ ਆਉਂਦੇ ਗਏ ਉੱਦਾਂ ਦਾ ਉਹਦੇ 'ਚ ਮੈਂ ਜ਼ਿਕਰ ਕੀਤਾ ਗਾਣਿਆਂ ਦਾ। ਬਹੁਤ ਵਧੀਆ ਪੰਜਾਬ ਜ਼ਿੰਦਾਬਾਦ ਖੁਦ ਇੱਕ, ਕਿਉਂਕਿ ਪੰਜਾਬ ਨੂੰ ਪਿੱਛੇ ਆਪਾਂ ਦੇਖਿਆ ਸ਼ੁਰੂ ਤੋਂ ਹੀ, ਪੰਜਾਬ ਨੂੰ ਕਦੇ ਆਜ਼ਾਦੀ ਦੀ ਲੜਾਈ 'ਚ ਪੰਜਾਬ ਤਬਾਹ ਹੋਇਆ, ਉਸ ਤੋਂ ਬਾਅਦ ਪਹਿਲਾਂ ਅਹਿਮਦ ਸਾਹਿਬ ਅਲੀ ਜਾਂ ਜਿੰਨੇ ਵੀ ਬਾਹਰੋਂ ਹਮਲਾਵਰ ਆਉਂਦੇ ਰਹੇ ਪੰਜਾਬ 'ਚ ਹੋ ਕੇ ਜਾਂਦੇ ਰਹੇ ਉਹਨਾਂ ਨੇ ਪੰਜਾਬ ਨੂੰ, ਫਿਰ ਪੰਜਾਬ ਦੇ ਆਪਣੇ ਦੌਰਾਂ ਨੇ ਕਦੇ ਕੋਈ ਦੌਰ ਕਦੇ ਆ ਫਿਰ ਨਸ਼ਿਆਂ ਦੇ ਦੌਰ ਕਦੇ ਚਿੱਟੇ ਦਾ ਦੌਰ, ਪੰਜਾਬ ਹਮੇਸ਼ਾ ਤੋਂ ਮਤਲਬ ਕੋਈ ਨਾ ਕੋਈ ਅਜਿਹੀਆਂ ਵੱਡੀਆਂ ਮੁਸੀਬਤਾਂ ਚੱਲਦਾ ਰਿਹਾ ਪਰ ਪੰਜਾਬ ਹਮੇਸ਼ਾ ਅਡੋਲ ਰਿਹਾ, ਸਥਿਰ ਰਿਹਾ। ਅਤੇ ਉਸੇ ਕਰਕੇ ਮੈਂ ਫਿਰ ਮੈਨੂੰ ਲੱਗਿਆ ਕਿ ਯਾਰ ਪੰਜਾਬ ਨੂੰ ਲੋਕ ਬਾਹਰ ਬਹੁਤ ਸਾਰਾ ਬਦਨਾਮ ਕਰਦੇ ਨੇ, ਮੂਵੀਆਂ 'ਚ ਬਦਨਾਮ ਕੀਤਾ ਗਿਆ, ਅਤੇ ਕਿਉਂਕਿ ਅੱਛਾ ਮਾੜਾ ਹਰ ਜਗ੍ਹਾ ਹੁੰਦਾ ਅਤੇ ਜੇ ਅਸੀਂ ਅੱਛੇ ਨੂੰ ਸਾਈਡ 'ਤੇ ਕਰਕੇ ਇਕੱਲਾ ਮਾੜੇ ਨੂੰ ਅਸੀਂ ਦਿਖਾ ਦਈਏ ਲੋਕਾਂ ਨੂੰ ਤਾਂ ਕਈ ਵਾਰ ਕੀ ਲੱਗਦਾ, ਲੋਕਾਂ ਨੂੰ ਲੱਗਦਾ ਕਿ ਯਾਰ ਇਹਨਾਂ ਦੀ ਸ਼ਾਇਦ ਇਹੀ ਚੀਜ਼ ਹੈ ਜਾਂ ਇਹੀ ਤਸਵੀਰ ਹੈ। ਤਾਂ ਮੈਨੂੰ ਲੱਗਿਆ ਕਿ ਨਹੀਂ, ਸਾਡਾ ਪੰਜਾਬ ਜਿਹੜਾ ਅੱਜ ਵੀ ਵਧੀਆ, ਅੱਜ ਵੀ ਖੂਬਸੂਰਤ ਆ, ਅੱਜ ਵੀ ਅੱਛਾ ਹੈ, ਠੀਕ ਹੈ। ਉਹਦੇ 'ਚ ਬੁਰਾਈਆਂ ਕਮੀਆਂ ਆਈਆਂ ਉਹ ਸਾਰੀਆਂ ਸਮੇਂ ਨਾਲ ਦੂਰ ਵੀ ਹੁੰਦੀਆਂ ਰਹਿੰਦੀਆਂ ਨੇ ਅਤੇ ਪੰਜਾਬ ਜ਼ਿੰਦਾਬਾਦ ਨੇ ਤਾਂ ਇੰਨਾ ਟਾਈਮ ਲਿਆ ਕਿਉਂਕਿ ਉਹਦੇ ਸਮੇਂ 'ਚ ਬਦਲਾਅ ਆਉਂਦਿਆਂ ਨੂੰ ਮੈਂ ਉਹਦੇ ਵਿੱਚ ਜ਼ਿਕਰ ਕੀਤਾ ਅਤੇ ਮੈਂ ਆਪਣੀ ਗੀਤਕਾਰ ਥੋੜ੍ਹੇ ਸ਼ਬਦਾਂ ਦੇ ਵਿੱਚ ਪੂਰੀ ਜਿੱਥੋਂ ਸ਼ੁਰੂ ਹੋਇਆ ਉੱਥੋਂ ਲੈ ਕੇ ਅੱਜ ਤੱਕ ਦਾ, ਮੈਂ ਪਿੰਡ ਦੀਆਂ ਗਲੀਆਂ ਤੋਂ ਲੈ ਕੇ ਉਹਦਾ ਜਿਹੜਾ ਕਿਤਾਬ ਖੋਲੋਂਗੇ ਤਾਂ ਪਹਿਲੀ ਲਾਈਨ ਇੱਥੋਂ ਸ਼ੁਰੂ ਹੁੰਦੀ ਹੈ, ਮੇਰੀ ਗੀਤਕਾਰੀ ਦਾ ਸਫ਼ਰ ਪਿੰਡ ਦੀਆਂ ਗਲੀਆਂ ਤੋਂ ਲੈ ਕੇ ਪੰਜਾਬ ਜ਼ਿੰਦਾਬਾਦ ਤੱਕ। ਹਾਂਜੀ ਉਹ ਮੈਂ ਸਾਰਾ ਜ਼ਿਕਰ ਕੀਤਾ, ਉਹਦੇ 'ਚ ਵੀ ਇੰਨਾ ਟਾਈਮ ਤਾਂ ਲੱਗਿਆ, ਕਿਉਂ ਟਾਈਮ ਲੱਗਿਆ ਇਹਦਾ ਉਹਦੇ 'ਚ ਵੀ ਮੈਂ ਜਵਾਬ ਦਿੱਤਾ ਵੀ ਇੰਨਾ ਟਾਈਮ ਤਾਂ ਲੱਗਿਆ। ਜੀ ਚਲੋ ਬਹੁਤ ਵਧੀਆ ਕਿ ਆਉਣ ਵਾਲੇ ਟਾਈਮ 'ਚ ਸਾਹਿਤ ਦੇ ਹਿੱਸੇ ਇੱਕ ਹੋਰ ਚੰਗੀ ਕਿਤਾਬ ਆਉਣ ਵਾਲੀ ਹੈ। ਤੁਸੀਂ ਇੱਕ ਸੰਸਥਾ ਚਲਾ ਰਹੇ ਹੋ ਜਾਂ ਉਸ ਦੇ ਮੈਂਬਰ ਹੋ, ਵਿਸ਼ਵ ਪੰਜਾਬੀ ਗੀਤਕਾਰ ਅਤੇ ਲੇਖਕ, ਇਹ ਸੰਸਥਾ ਕੀ ਆ, ਕਿਉਂ ਹੋਂਦ ਦੇ ਵਿੱਚ ਆਈ ਹੈ? ਕਿਉਂਕਿ ਮੈਂ ਦੇਖ ਰਹੀ ਸੀ ਪਿੱਛੇ ਜੇ ਇਸ ਸੰਸਥਾ ਵੱਲੋਂ ਚੰਗੇ ਕੰਮ ਆ ਜਿਹੜਾ ਪੰਜਾਬੀ ਇੰਡਸਟਰੀ ਦੇ ਵਿੱਚ ਕੀਤੇ ਗਏ ਨੇ, ਕੁਝ ਜਿਹੜੇ ਚੋਰੀ ਕਰਕੇ ਗੀਤ ਗਾਏ ਗਏ ਨੇ, ਉਹਨਾਂ ਨੂੰ ਕਿਹਨਾਂ ਨੇ ਗਾਇਆ ਜਾਂ ਕਿਉਂ ਗਾਇਆ, ਇਹਦੇ ਤੁਸੀਂ ਕਾਰਨ ਵੀ ਲੱਭੇ ਨੇ? ਬਿਲਕੁਲ ਜੀ ਬਿਲਕੁਲ, ਇਹ ਅਸਲ 'ਚ ਗੁਰਦੀਪ ਜੀ ਇਹ ਹੋਇਆ ਪਿੱਛੇ, ਕਿਉਂਕਿ ਆਪਾਂ ਤੁਸੀਂ ਸਾਰੇ ਆਪਾਂ ਜਾਣਦੇ ਹਾਂ, ਰੋਜ਼ ਆਪਾਂ TV ਦੇਖਦੇ ਹਾਂ, ਗਾਣੇ ਦੇਖਦੇ ਹਾਂ, ਗਾਣੇ ਕੀ ਹੋਇਆ ਪਿੱਛੇ, ਚਲੋ ਇੱਕ ਤਾਂ ਨੱਚਣ ਟੱਪਣ ਦੇ ਗਾਣੇ ਹੁੰਦੇ ਨੇ ਹੈ ਨਾ, ਆ ਜਾਂਦੇ ਨੇ ਜਾਂ ਹੋਰ ਹੈ, ਕੋਈ ਗੱਲ ਨਹੀਂ, ਪਰ ਗਾਣਿਆਂ 'ਚ ਕੀ ਹੋਇਆ, ਹਥਿਆਰ ਆਉਣੇ ਸ਼ੁਰੂ ਹੋ ਗਏ ਅਤੇ ਨਸ਼ੇ ਨੂੰ ਸਾਹਮਣੇ ਪ੍ਰਮੋਟ ਕੀਤਾ ਜਾਣ ਲੱਗ ਗਿਆ, ਜਿਹੜਾ ਕਿ ਨਾ ਤਾਂ ਸਾਡੇ ਸਮਾਜ ਨੂੰ ਨਾ ਸਾਡੇ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦੇ ਜਿਹਨਾਂ ਗੱਲਾਂ ਨੂੰ, ਹੈ ਨਾ, ਹਥਿਆਰ ਫੜ ਕੇ ਸਾਹਮਣੇ ਜਿਹੜੇ ਸਾਡੇ ਗਾਇਕ ਨੇ ਹੀਰੋ ਬਣ ਕੇ ਸਾਹਮਣੇ ਖੜਨ ਲੱਗ ਗਏ, ਉਹਦਾ ਅਸਰ ਕਿਤੇ ਨਾ ਕਿਤੇ ਸਾਨੂੰ ਲੱਗਿਆ ਵੀ 4-5 ਸਾਲਾਂ ਦੌਰਾਨ, ਕਿਉਂਕਿ ਪੰਜਾਬ ਦੇ ਵਿੱਚ 2-3 ਸ਼ਬਦਾਂ ਨੇ ਜਨਮ ਲਿਆ ਜਿਹੜਾ ਅੱਜ ਤੋਂ ਪਿੱਛੇ ਤੁਸੀਂ ਅਖਬਾਰਾਂ ਪੜ੍ਹ ਲਓ, ਮੀਡੀਆ 'ਚ ਕਿਤੇ ਵੀ ਨਜ਼ਰ ਮਾਰ ਲਓ ਅਤੇ ਸਾਨੂੰ ਨਜ਼ਰ ਨਹੀਂ ਆਉਂਦੇ ਗੈਂਗਲੈਂਡ, ਗੈਂਗਸਟਰ, ਗੈਂਗਵਾਰ, ਗੁਰੀਲਾਵਾਰ, ਇਹ ਕਿੱਥੋਂ ਆਏ? ਇਹ ਸ਼ਬਦ ਸਾਰੇ ਗੀਤਾਂ ਨੇ ਪੈਦਾ ਕੀਤੇ ਜੀ। ਗੈਂਗਸਟਰ ਕਿੱਥੋਂ ਆਏ? ਗੀਤਾਂ ਨੇ ਪੈਦਾ, ਕਿਉਂਕਿ ਉਹ ਨਵੀਂ ਏਜ ਦੇ ਬੱਚੇ ਨੇ, ਉਹ ਜਦੋਂ ਇੱਦਾਂ ਦੇ ਗੀਤ ਦੇਖੇ ਉਹਨਾਂ ਨੇ ਤਾਂ ਉਹ ਆਪਣੇ ਆਪ ਨੂੰ ਹਰ ਇੱਕ ਬੰਦਾ, ਕਿਉਂਕਿ ਜਦੋਂ ਸਾਡਾ ਗਾਇਕ ਹੈ ਜਾਂ ਐਕਟਰ ਹੈ ਅਸੀਂ ਉਹਨੂੰ ਫੋਲੋ ਕਰਦੇ ਹਾਂ, ਸਾਡਾ ਸੁਭਾਅ ਹੈ,
ਅਸੀਂ ਉਹਨੂੰ ਫਾਲੋ ਕਰਦੇ ਹਾਂ, ਅਸੀਂ ਵੀ ਹੀਰੋ ਸਮਝਦੇ ਹਾਂ ਆਪਣੇ ਆਪ ਨੂੰ, ਸਾਹਮਣੇ ਦੇਖ ਕੇ ਅਸੀਂ ਸਮਝਦੇ ਹਾਂ ਅਸੀਂ ਵੀ ਹੀਰੋ ਹਾਂ, ਇਹਦੇ ਵਰਗੇ ਅਸੀਂ ਵੀ ਬਣਨਾ। ਤਾਂ ਜਦੋਂ ਸਾਡੇ ਜਿਹੜੇ ਹਿੱਟ ਸਟਾਰ ਕਲਾਕਾਰ ਸੀ ਉਹਨਾਂ ਨੇ ਹੱਥ 'ਚ ਹਥਿਆਰ ਫੜ ਲਏ ਅਤੇ ਵੀ ਮੈਂ ਗੈਂਗਸਟਰ ਬਣ ਗਿਆ, ਉਹ ਵੀ ਗੈਂਗਸਟਰ ਬਣਨ ਲੱਗ ਗਏ। ਨਵੀਂ ਜਨਰੇਸ਼ਨ ਹੈ ਉਹਨਾਂ ਨੇ ਉਹਨੂੰ ਫਾਲੋ ਕੀਤਾ, ਅਤੇ ਇੱਦਾਂ ਦੇ ਕਿਤੇ ਨਾ ਕਿਤੇ ਪੰਜਾਬ ਦਾ ਹਾਲਾਤ ਖਰਾਬ ਹੋਏ। ਉਹ ਆਪਾਂ ਬਰਾਤਾਂ 'ਚ ਦੇਖਿਆ, ਵਿਆਹਾਂ 'ਚ ਦੇਖਿਆ, ਲੋਕਾਂ ਨੇ ਕੀ ਕੀਤਾ ਵੀ ਉੱਧਰੋਂ ਗਾਣਾ ਚੱਲ ਰਿਹਾ ਅਤੇ ਇੱਧਰੋਂ ਕਿਸੇ ਨੇ ਕੋਈ ਡਾਂਸਰ ਨੱਚਦੀ ਉਹਦੇ ਗੋਲੀ ਮਾਰਤੀ ਜਾਂ ਕਿਸੇ ਵਿਆਹ ਵਾਲੇ ਦੇ ਗੋਲੀ ਮਾਰਤੀ। ਇਹ ਹਾਲਾਤ ਕਿਉਂ ਪੈਦਾ ਹੋਏ? ਕਿਉਂਕਿ ਗੀਤ ਇੱਕ ਐਸਾ ਜ਼ਰੀਆ ਜਿਹੜਾ ਸਿੱਧਾ ਦਿਮਾਗ 'ਤੇ ਅਸਰ ਕਰਦਾ। ਬਿਲਕੁਲ, ਗੀਤ ਵੱਜਦਾ ਹੋਵੇ ਬਾਕੀ ਚੀਜ਼ਾਂ ਸਾਰੀਆਂ ਟਾਈਮ ਲੱਗਦਾ, ਤੁਸੀਂ ਕਿਤਾਬ ਪੜ੍ਹੋ ਉਹਨੂੰ ਸੋਚੋਗੇ ਫਿਰ ਤੁਹਾਡੇ ਦਿਮਾਗ 'ਤੇ ਅਸਰ, ਗੀਤ ਸਿੱਧਾ ਅਸਰ ਕਰਦਾ ਤੁਹਾਡੇ ਦਿਲ 'ਤੇ ਵੀ ਦਿਮਾਗ 'ਤੇ ਵੀ। ਜੀ ਬਿਲਕੁਲ, ਉਹਨਾਂ ਗੀਤਾਂ ਨੇ ਪੰਜਾਬ ਦੇ ਮਾਹੌਲ ਨੂੰ ਬਹੁਤ ਖਰਾਬ ਕੀਤਾ 4-5 ਸਾਲ ਦੌਰਾਨ, ਅਤੇ ਇਹੋ ਜਿਹੇ ਗੀਤ ਹੈ ਸਾਨੂੰ ਲੱਗਿਆ ਕਿ ਨਹੀਂ ਸਾਡਾ ਸੱਭਿਆਚਾਰ ਇਹ ਨਹੀਂ, ਸਾਡਾ ਸੱਭਿਆਚਾਰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਆਪਣੇ ਆਪ ਨੂੰ ਅਸੀਂ ਡਾਕੂ ਕਹੀਏ, ਗੈਂਗਸਟਰ ਕਹੀਏ, ਅਸੀਂ ਗੁੰਡੇ ਕਹੀਏ ਜਾਂ ਅਸੀਂ ਨਸ਼ੇੜੀ ਕਹੀਏ। ਬਿਲਕੁਲ, ਪੰਜਾਬ ਬਹੁਤ ਵੱਡਾ, ਪੰਜਾਬ ਬਹੁਤ ਅਮੀਰ ਸੱਭਿਆਚਾਰ ਦਾ ਮਾਲਕ ਹੈ, ਅਤੇ ਅਸੀਂ ਫਿਰ ਗੱਲ ਕਰਨੀ ਸ਼ੁਰੂ ਕੀਤੀ ਵੀ ਨਹੀਂ ਯਾਰ ਗੀਤਾਂ ਨੂੰ ਤੁਸੀਂ ਇੱਦਾਂ ਨਾ ਵਿਗਾੜੋ, ਆਪਾਂ ਅੱਛੇ ਗੀਤ ਗਾਓ, ਬਹੁਤ ਸਾਰੇ ਵਿਸ਼ੇ ਨੇ, ਬਹੁਤ ਹਜ਼ਾਰ ਮੁੱਕਦੇ ਹੀ ਨਹੀਂ, ਜਿੰਨੇ ਮਰਜ਼ੀ ਤੁਸੀਂ ਗਾਣੇ ਗਾਏ ਚੱਲੋ ਮੁੱਕਦੇ ਨਹੀਂ, ਡਾਂਸਿੰਗ ਗੀਤ ਗਾ ਲਓ, ਹੋਰ ਗੱਲ ਜੋ ਮਰਜ਼ੀ ਗਾਏ ਚੱਲੋ ਜੀ। ਅਤੇ ਇਹਦੇ ਲਈ ਸਾਨੂੰ ਫਿਰ ਇੱਕ ਸੰਸਥਾ, ਕੋਈ ਵੀ ਕੰਮ ਕਰਨਾ ਹੋਵੇ ਉਹਦੇ ਲਈ ਸੰਸਥਾ ਜ਼ਰੂਰੀ ਹੈ। ਫਿਰ ਅਸੀਂ ਬਹੁਤ ਸਾਰੇ ਬੁੱਧੀਜੀਵੀ ਜਿਹੜੇ ਵੱਡੇ ਵੱਡੇ ਇਸ ਲਾਈਨ ਦੇ ਥੰਮ ਨੇ ਉਹਨਾਂ ਨੂੰ ਜਾ ਕੇ ਵਿਚਾਰ ਕੀਤੀ ਉਹਨਾਂ ਕੋਲ, ਅਤੇ ਇਹ ਸੰਸਥਾ ਹੋਣ ਦੇ ਵਿੱਚ ਆਈ। ਫਿਰ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਵੱਖ ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਅਸੀਂ ਸਾਹਿਤਕ ਗੋਸ਼ਟੀਆਂ, ਸਾਹਿਤਕ ਸਭਾਵਾਂ, ਮੇਲਿਆਂ ਦੇ ਵਿੱਚ, ਸੱਭਿਆਚਾਰਕ ਮੇਲਿਆਂ ਜਾ ਕੇ ਇਹਦਾ ਜ਼ਿਕਰ ਕਰਨਾ ਸ਼ੁਰੂ ਕੀਤਾ। ਅਤੇ 3 ਕੁ ਮਹੀਨੇ ਦਾ ਟਾਈਮ ਹੈ, 90 ਦਿਨਾਂ ਦੇ ਵਿੱਚ ਪੰਜਾਬ 'ਚ ਬਹੁਤ ਵੱਡਾ ਬਦਲਾਅ ਆਇਆ। ਤੁਸੀਂ ਦੇਖਿਓ ਪਿਛਲੇ ਫੇਸਬੁੱਕ 'ਤੇ ਵੀ ਆਪਾਂ ਜਾਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਜਿਹੜੇ ਟਾਈਟਲ ਟੋਟਲੀ ਪੰਜਾਬੀ ਖਤਮ ਹੋ ਗਈ ਸੀ, ਪੰਜਾਬੀ ਦੀ ਗੱਲ ਹੈ, ਪੰਜਾਬੀ ਦੀ ਕੈਸਟ ਹੈ, ਪੰਜਾਬੀ ਦਾ ਨਾ ਜ਼ਿਕਰ ਨਹੀਂ, ਉਹ ਹੁਣ ਪੰਜਾਬੀ ਦੇ ਵਿੱਚ ਬਹੁਤ ਸਾਰੀਆਂ ਕੈਸਟਾਂ ਨੇ ਜਿਹਨਾਂ ਦਾ ਪੰਜਾਬੀ ਦੇ ਵਿੱਚ ਟਾਈਟਲ, ਟੀ ਸੀਰੀਜ਼ ਵਰਗੀ ਕੰਪਨੀ ਪੂਰੀ ਦੀ ਪੂਰੀ ਉਹਦੇ ਉੱਤੇ ਰੈਪਰ ਦੇ ਉੱਤੇ ਪੰਜਾਬੀ ਲਿਖਦੀ ਹੈ, ਮਤਲਬ ਬਦਲਾਅ ਆਇਆ ਬਹੁਤ ਵੱਡਾ, ਪੰਜਾਬ ਨਾਲ ਲੋਕ ਜੁੜੇ, ਪੰਜਾਬੀ ਦਾ ਪਿਆਰ ਵਧਿਆ, ਮੇਲੇ ਲੱਗਣ ਲੱਗ ਗਏ ਬਹੁਤ ਸਾਰੇ, ਸੱਭਿਆਚਾਰਕ ਮੇਲੇ ਇੰਨੇ ਲੱਗਣ ਲੱਗ ਗਏ ਪੰਜਾਬ ਦੇ ਵਿੱਚ। ਅਸੀਂ ਮਾਰਚ ਦੇ ਵਿੱਚ 22 ਜਗ੍ਹਾ ਬਿਜ਼ੀ ਹੈ, 22 ਮੇਲੇ ਮਾਰਚ 'ਚ ਲੱਗਣੇ ਨੇ ਜਿੱਥੇ ਅਸੀਂ ਬਿਜ਼ੀ ਹਾਂ, ਜਿੱਥੇ ਅਸੀਂ ਜਾਣਾ ਹੈ, ਸਾਨੂੰ ਲੋਕਾਂ ਨੇ ਬੁਲਾਇਆ। ਅਤੇ ਅਸੀਂ ਇਹ ਕਹਿੰਦੇ ਹਾਂ ਵੀ ਅੱਛਾ ਲਿਖੋ, ਆਪਾਂ ਕਿਉਂ ਆਪਣੇ ਆਪ ਨੂੰ ਐਸਾ ਪੇਸ਼ ਕਰੀਏ ਕਿ ਸਾਡੀ ਲੋਕ ਦੇ ਵਿੱਚ, ਤੁਸੀਂ ਆਪਾਂ ਨਿਊਜ਼ ਦੇ ਵਿੱਚ ਸਾਰਿਆਂ ਨੇ ਦੇਖਿਆ ਕੈਨੇਡਾ ਦੇ ਵਿੱਚ ਸਾਡਾ ਕਿੰਨੀ, ਸਾਡੇ ਕਲਚਰ ਦੇ ਉੱਤੇ ਕਿੰਨੀ ਥੂ ਹੋਈ, ਉਸ ਗੌਰਮੈਂਟ ਨੇ ਕਿਹਾ ਕਿ ਅੱਛਾ ਇਹ ਤਾਂ ਲੋਕ ਇੱਦਾਂ ਦੇ ਨੇ, ਇਹ ਲੋਕ ਲੜਾਕੇ ਨੇ, ਇਹ ਲੋਕ ਤਾਂ ਨਸ਼ਾ ਕਰਕੇ ਹਥਿਆਰ ਚੁੱਕਦੇ ਨੇ, ਇਹਨਾਂ ਤੋਂ ਬਚੋ, ਉਹਦਾ ਕੀ ਆ, ਉਹਦਾ ਅਸਰ ਕਿਤੇ ਨਾ ਕਿਤੇ ਸਾਡੇ ਜਿਹੜੇ ਬੱਚੇ ਪੜ੍ਹਨ ਜਾ ਰਹੇ ਨੇ ਉਹਨਾਂ ਦੇ ਫਿਊਚਰ 'ਤੇ ਵੀ ਪੈਣਾ। ਅਤੇ ਇਹ ਗਾਣੇ ਜਿਹੜੇ ਨੇ ਬੰਦ ਹੋਣੇ ਚਾਹੀਦੇ ਨੇ, ਅੱਜ ਹੁਣ ਸਾਰੇ ਵੱਡੇ ਤੋਂ ਵੱਡੇ ਗਾਇਕ ਵੀ ਸਾਰੇ ਕਹਿੰਦੇ ਨੇ, ਸਾਰੇ ਮੰਨਣ ਲੱਗ ਗਏ ਇਸ ਗੱਲ ਨੂੰ ਜੀ। ਅਤੇ ਹੋਰ ਗਾਣੇ ਬਹੁਤ ਨੇ, ਆਪਾਂ ਲਿਖੀਏ, ਕਿਉਂ ਆਪਾਂ ਆਪਣਾ ਸੱਭਿਆਚਾਰ ਨੂੰ ਆਪਾਂ ਗੰਧਲਾ ਕਰੀਏ, ਇੰਨਾ ਆਪਾਂ ਵਧੀਆ ਆਪਾਂ ਨੂੰ ਜਗ੍ਹਾ ਮਿਲੀ ਹੈ ਪੰਜਾਬ ਜੀ, ਜਿੱਥੇ ਸਾਨੂੰ ਜਨਮ ਹੋਇਆ ਅਸੀਂ ਰਹਿੰਦੇ ਹਾਂ, ਅਤੇ ਸਾਡੇ ਤਾਂ ਆਏ ਦਿਨ ਵਿਆਹਾਂ ਦੇ ਵਿੱਚੋਂ ਹਜ਼ਾਰਾਂ ਹੀ ਗੀਤ, ਵਿਆਹ ਦਾ ਇੱਕ ਫੰਕਸ਼ਨ ਅਟੈਂਡ ਹਜ਼ਾਰਾਂ ਗੀਤ ਬਣ ਜਾਂਦੇ ਜੀ। ਬਿਲਕੁਲ, ਮੈਂ ਇੱਥੇ ਕਹਿਣਾ ਚਾਹੂੰਗੀ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਗੀਤ ਨੇਗੇ ਜਾਂ ਫਿਰ ਕਿਤਾਬਾਂ ਵੀ, ਜਦੋਂ ਅਸੀਂ ਤੁਹਾਡੀਆਂ ਗੱਲਾਂ ਸੁਣਦੇ ਕਿ ਕਿਤਾਬਾਂ ਗੀਤ ਜਿਹੜੇ ਹੁੰਦੇ ਨੇ ਇਹ ਲੋਕਾਂ ਦੇ ਮਨ 'ਤੇ ਜ਼ਰੂਰ ਅਸਰ ਕਰਦੇ ਨੇ, ਪਰ ਪਿੱਛੇ ਜੇ ਕਿਸੇ ਨੇ ਦਲਜੀਤ ਦੋਸਾਂਝ ਨੂੰ ਮਤਲਬ ਇਹੀ ਸਵਾਲ ਕੀਤਾ ਸੀਗਾ ਕਿ ਜਿਹੜੇ ਹਥਿਆਰ ਪ੍ਰਮੋਟ ਜਾਂ ਨਸ਼ੇ ਪ੍ਰਮੋਟ ਕਰਨ ਵਾਲੇ ਗੀਤ ਆਉਂਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਨੇ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਰਕਾਰ ਦੇ ਹੱਥ ਨੇ, ਸਰਕਾਰ ਸ਼ਰਾਬ ਦੇ ਠੇਕੇ ਬੰਦ ਕਰ ਦੇਵੇ ਅਤੇ ਗੀਤ ਬਣਨੇ ਬੰਦ ਹੋ ਜਾਣਗੇ, ਇੱਦਾਂ ਕੁਛ ਨਹੀਂ ਹੋ ਸਕਦਾ। ਕਿਉਂਕਿ ਮੈਂ ਸਮਝਦਾ ਸਭ ਤੋਂ ਵੱਡਾ ਇਹਦੇ ਵਿੱਚ, ਮੈਂ ਆਪਣੇ ਆਪ ਨੂੰ ਜਿਵੇਂ ਅਸੀਂ ਗੀਤਕਾਰ ਹਾਂ, ਸਭ ਤੋਂ ਵੱਡਾ ਕਸੂਰਵਾਰ ਗੀਤਕਾਰ ਹੈ ਜਿਹੜਾ ਕਿਉਂਕਿ ਸ਼ਬਦ, ਜੇ ਸ਼ਬਦ ਨਹੀਂ ਹੋਊਗਾ ਗਾਵਾਂਗੇ ਕਿੱਦਾਂ? ਜੀ ਜੀ ਬਿਲਕੁਲ, ਅਸੀਂ ਨਹੀਂ ਲਿਖੇ, ਹੁਣ ਤੁਸੀਂ 5 ਸਾਲ ਜ਼ਿਕਰ ਕੀਤਾ, ਅਸੀਂ ਨਹੀਂ ਸੀ ਲਿਖ ਸਕਦੇ, ਠੀਕ ਹੈ ਨਾ, ਕਿਉਂਕਿ ਅਸੀਂ ਤਾਂ ਐਡੇ ਐਡੇ ਔਖੇ ਵਿਸ਼ੇ ਲਿਖੇ, ਐਡੇ ਔਖੇ ਸਬਜੈਕਟ ਲਿਖੇ, ਉਹਨਾਂ ਨੂੰ ਨਿਭਾਇਆ, ਤਾਂ ਇਹ ਤਾਂ ਸਾਡੇ ਲਈ ਬਹੁਤ ਸੌਖੇ ਸੀ ਗਾਣੇ ਲਿਖਣੇ, ਠੀਕ ਹੈ ਨਾ, ਜਿੱਥੇ ਮੈਂ ਵੀ ਗਨ ਲਿਆਉਂਦੀ, ਮੈਂ ਜੋ ਮਰਜ਼ੀ ਅਸੀਂ ਲਿਖ ਸਕਦੇ ਸੀ, ਪਰ ਅਸੀਂ ਨਹੀਂ ਲਿਖੇ।
ਇਹ ਇਹ ਕਿੱਦਾਂ ਕਿਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਇਹ ਕਹਿਣਾ ਕਿ ਸਰਕਾਰ ਸਾਰਾ ਕੁਛ, ਸਰਕਾਰਾਂ ਕੋਲ ਹੋਰ ਬਹੁਤ ਕੰਮ ਹੁੰਦੇ ਨੇ, ਸਾਡੀ ਆਪਣੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਜਿਸ ਸਮਾਜ 'ਚ ਅਸੀਂ ਵਿਚਰਦੇ ਹਾਂ, ਜਿਸ ਸਮਾਜ 'ਚ ਸਾਡੀ ਦੇਣ ਹੈ। ਸਭ ਤੋਂ ਵੱਡਾ ਕਸੂਰ ਗੀਤਕਾਰਾਂ ਦਾ ਜਿਨ੍ਹਾਂ ਨੇ ਇੱਦਾਂ ਦੇ ਗਾਣੇ ਲਿਖੇ ਤਾਂ ਇਹ ਗਾਏ ਗਏ। ਅਗਰ ਅੱਜ ਵੀ ਮੈਂ ਇਹ ਗੱਲ ਕਰਦਾ ਜੇ ਗੀਤਕਾਰ ਨਹੀਂ ਲਿਖਣਗੇ ਕੋਈ ਵੀ ਨਹੀਂ ਗਾਣਾ ਹੋਣਾ ਹੀ ਨਹੀਂ। ਬਿਲਕੁਲ, ਜਦੋਂ ਇੱਕ ਚੀਜ਼ ਜਨਮੇਗੀ ਨਹੀਂ ਤਾਂ ਲੋਕਾਂ ਤੱਕ ਕਿੱਦਾਂ ਜਾਏਗੀ? ਆਪਾਂ ਨੂੰ ਜਨਮੇ ਨਾ ਦੇਈਏ ਉਸ ਗੀਤ ਨੂੰ। ਬਿਲਕੁਲ, ਅਤੇ ਹਥਿਆਰ ਆ ਗਏ ਹਥਿਆਰ ਤੋਂ ਫਿਰ ਗੈਂਗਸਟਰ ਬਣ ਗਏ, ਗੈਂਗਸਟਰਾਂ ਤੋਂ ਫਿਰ ਅੱਗੇ ਕਿੱਥੋਂ ਤੱਕ ਸਾਡਾ ਪੰਜਾਬ, ਕਿੰਨਾ ਨੁਕਸਾਨ ਹੋਇਆ, ਨੁਕਸਾਨ ਕੀ ਦਾ ਸਾਡਾ, ਸਾਡੇ ਪੰਜਾਬ ਦਾ ਨੁਕਸਾਨ ਹੋ ਰਿਹਾ। ਆਪਾਂ ਗੀਤ ਨਾ ਉੱਦਾਂ ਦਾ ਸਬਜੈਕਟ ਨਾ ਉੱਦਾਂ ਦਾ ਲਿਖੀਏ ਜੀ। ਮੈਂ ਗੀਤਕਾਰਾਂ ਨੂੰ ਸਭ ਤੋਂ ਵੱਡਾ ਦੋਸ਼ੀ, ਪਹਿਲੇ ਨੰਬਰ 'ਤੇ ਗੀਤਕਾਰ ਨੇ, ਫਿਰ ਗਾਇਕ ਆ ਗਿਆ, ਫਿਰ ਸੰਗੀਤਕਾਰ ਆ ਗਿਆ, ਫਿਰ ਵੀਡੀਓ ਆ ਗਿਆ, ਸਾਰਾ ਕੁਛ ਹੀ ਹੈਗਾ। ਅਤੇ ਆਪਾਂ ਜੇ ਗੱਲ ਕਰੀਏ ਜਿਵੇਂ ਸ਼ਰਾਬ ਦੀ ਵੀ ਅਸੀਂ ਗੱਲ ਕਰਦੇ ਹਾਂ, ਪਿੰਡਾਂ ਸਾਡੇ ਵਿਆਹਾਂ ਦਾ ਕਲਚਰ ਹੈ ਪੁਰਾਣਾ, ਪਰ ਜੇ ਅਸੀਂ ਉਹਨੂੰ ਕਹੀਏ ਵੀ ਮੈਂ ਗਾਉਣਾ ਹੀ ਇੱਥੇ ਬੋਤਲ ਰੱਖ ਕੇ ਆ ਜਾਂ ਮੈਂ ਹੱਥ 'ਚ ਫੜ ਕੇ ਆ, ਫਿਰ ਮਾੜੀ ਗੱਲ ਹੈ ਜੀ। ਕਹਿੰਦਾ ਜੀ ਵਿਆਹਾਂ 'ਚ, ਪਾਰਟੀਆਂ 'ਚ ਅਸੀਂ ਦਿਖਾਉਂਦੇ ਹਾਂ ਵਿਆਹਾਂ 'ਚ ਕਲਚਰ ਆ ਸਾਡਾ ਪੁਰਾਣਾ ਜੀ। ਕੁਛ ਕੁ ਸਟੇਟਮੈਂਟਸ ਜਿਹੜੀਆਂ ਆਪਾਂ ਤੁਹਾਡੀਆਂ ਮੈਂ ਫੇਸਬੁੱਕ 'ਤੇ ਵੀ ਦੇਖੀਆਂ ਨੇ ਜਾਂ ਫਿਰ ਤੁਹਾਡੇ ਆਮ ਜਿਹੜੇ ਆਰਟੀਕਲਸ ਵਗੈਰਾ ਵੀ ਆਪਾਂ ਪੜ੍ਹਦੇ ਹਾਂ ਨਾ, ਉਹਨਾਂ ਦੇ ਵਿੱਚ ਇੱਕ ਤਾਂ ਇਹ ਹੁੰਦਾ ਕਿ ਤੁਸੀਂ ਕਿਹਾ ਕਿ ਗੀਤਕਾਰਾਂ ਨੂੰ ਗਰੀਬ ਕਹਿਣ ਵਾਲੇ ਉਹ ਤੁਹਾਡੇ ਘਰਾਂ ਦੇ ਚੁੱਲ੍ਹੇ ਜਿਹੜੇ ਗੀਤਕਾਰਾਂ ਕਰਕੇ ਹੀ ਮੰਗਦੇ ਨੇ, ਜਾਂ ਫਿਰ ਮਿਊਜ਼ਿਕ ਕੰਪਨੀਆਂ ਨੂੰ ਤੁਸੀਂ ਬੇਨਤੀ ਕੀਤੀ ਹੈ ਕਿ ਜਿਹੜਾ ਗੀਤਕਾਰ ਦਾ ਰੁਤਬਾ ਉਹ ਸਭ ਤੋਂ ਉੱਚਾ ਹੁੰਦਾ ਅਤੇ ਗੀਤਕਾਰ ਦਾ ਨਾਂ ਜਿਹੜਾ ਗਾਇਕ ਤੋਂ ਬਾਅਦ ਲਿਖਿਆ ਜਾਵੇ, ਹੈ ਨਾ, ਗਾਇਕ ਦੇ ਨਾਲ ਲਿਖਿਆ ਜਾਵੇ, ਅਤੇ ਇਹ ਤੁਸੀਂ ਨਿੱਜੀ ਤੌਰ 'ਤੇ ਕੋਈ ਚੀਜ਼ਾਂ ਹੰਢਾਈਆਂ ਨੇ ਜਾਂ ਫਿਰ ਤੁਸੀਂ ਮਹਿਸੂਸ ਕਰਦੇ ਹੋ ਵੀ ਗੀਤਕਾਰ ਨੂੰ ਓਨੀ ਤਰਜੀਹ ਨਹੀਂ ਦਿੱਤੀ ਜਾਂਦੀ ਹੈਗੀ? ਬਿਲਕੁਲ ਜੀ, ਬਿਲਕੁਲ ਨਹੀਂ, ਮੈਂ ਨਿੱਜੀ ਤੌਰ 'ਤੇ ਵੀ ਹੰਢਾਈਆਂ ਨੇ ਅਤੇ ਬਾਕੀ ਵੀ, ਚਲੋ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਸਾਡੇ ਗੀਤਕਾਰ ਭਰਾ ਜਿਹੜੇ ਨਵੇਂ ਪੀੜ੍ਹੀ ਹੈ ਜਾਂ ਸਭ ਤੋਂ ਪਹਿਲਾਂ ਵੀ ਜਾਂ ਲਿਖੇ, ਆਪਾਂ ਜੇ ਪੁਰਾਣਿਆਂ ਦੀ ਵੀ ਗੱਲ ਕਰੀਏ, ਚਾਂਦੀ ਰਾਮ ਹੋਣੀ ਜਾਂ ਹੋਰ ਵਿਚਾਰੇ ਸਾਰੀ ਉਮਰ ਲਿਖਦੇ ਰਹੇ ਨੰਦ ਲਾਲ ਨੂਰਪੁਰੀ, ਅਤੇ ਅਖੀਰ ਦੇ ਵਿੱਚ ਉਹਨਾਂ ਦਾ ਜਿਹੜਾ ਜਾਣ ਵਾਲਾ ਸਮਾਂ ਬੜਾ ਮਾੜਾ ਗੁਜ਼ਰਿਆ, ਕਿਉਂਕਿ ਉੱਥੇ ਜੋ ਉਹਨਾਂ ਦਾ ਰੁਤਬਾ ਸੀ ਉਹਦੇ ਮੁਤਾਬਕ ਉਹਨਾਂ ਨੂੰ ਜਿਹੜੀ ਮਾਲੀ ਮਦਦ ਨਹੀਂ ਹੋ ਸਕੀ। ਕਿਉਂਕਿ ਗੀਤਕਾਰ ਤਾਂ ਰੁਤਬਾ ਤਾਂ ਮੈਂ ਜਨਾਬ ਚਰਨਜੀਤ ਊਜਾ ਸਾਹਿਬ ਦਾ ਬਹੁਤ ਧੰਨਵਾਦ, ਉਹ ਕਹਿੰਦੇ ਹੁੰਦੇ ਨੇ ਅਕਸਰ ਕਿ ਸਭ ਤੋਂ ਪਹਿਲਾਂ ਗੀਤਕਾਰ ਫਿਰ ਮੇਰੀ ਵਾਰੀ ਆਉਂਦੀ ਹੈ, ਪਹਿਲਾਂ ਗੀਤਕਾਰ ਜੀ। ਉਹਦੀ ਇੱਕ ਖੂਬਸੂਰਤ ਘਟਨਾ ਵੀ ਤੁਸੀਂ ਉਹਨਾਂ ਦੇ ਘਰ ਦੀ ਵੀ ਬਿਲਕੁਲ ਮੈਂ ਦੱਸੀ, ਕਈ ਵਾਰ ਹੋਈਆਂ ਇਦਾਂ ਦੀਆਂ ਉੱਥੇ ਵੀ ਘਟਨਾਵਾਂ ਕਿ ਜਿਵੇਂ ਬੈਠੇ ਨੇ ਉਹ ਤੇ ਕੋਈ ਗੱਲ ਕੀਤੀ ਹੈ ਨਾ ਕਿ ਉਹ ਚੀਜ਼ ਜਿਵੇਂ ਉਸਤਾਦ ਲੋਕ ਨੇ, ਤੇ ਜੇ ਅਗਰ ਮੈਂ ਕਹਿਤਾ ਜੀ ਮੈਂ ਲਿਆਵਾਂ, ਨਹੀਂ ਨਹੀਂ ਤੂੰ ਗੀਤਕਾਰ ਹੈ, ਤੇਰਾ ਰੁਤਬਾ ਵੱਡਾ ਹੈ, ਤੇਰਾ ਕੰਮ ਨਹੀਂ। ਕਿਉਂਕਿ ਇਹ ਜਿਹੜੇ ਸਮਝਦਾਰ ਲੋਕ ਨੇ ਉਹਨੂੰ ਪਤਾ ਕਿ ਪੈਦਾ ਜਿਹੜੀ ਚੀਜ਼ ਪੈਦਾ ਕਿੱਥੋਂ ਹੁੰਦੀ ਹੈ, ਫਸਲ ਪੈਦਾ ਕੀਤੀ ਉਹ ਕਿਸਾਨ ਨੇ ਕੀਤੀ, ਠੀਕ ਹੈ ਜੀ, ਅਤੇ ਉਹ ਤੋਂ ਬਾਅਦ ਕੱਟ ਕੇ ਤਾਂ ਸਾਰਿਆਂ ਨੇ ਖਾ ਲੈਣੀਆਂ ਜਾਂ ਵੇਚ ਦੇਣੀਆਂ, ਉਹ ਗੱਲ ਵੱਖਰੀ ਹੈ, ਅਤੇ ਗੀਤਕਾਰ ਦਾ ਜਿਹੜਾ ਰੁਤਬਾ ਬਹੁਤ ਵੱਡਾ ਹੈ। ਤੁਸੀਂ ਆਪਾਂ ਅੱਜ ਵੀ ਅਗਰ ਆਕਾਸ਼ਵਾਣੀ ਰੇਡੀਓ ਤੋਂ ਜਾਂ ਆਪਾਂ ਬੰਬੇ ਤੋਂ ਵੀ ਤੁਸੀਂ ਸੁਣੋ, ਜਿਹੜੇ ਫਿਲਮਾਂ ਵਾਲੇ ਉਹ ਪਹਿਲਾਂ ਅਨਾਊਂਸ ਕਰਦੇ ਨੇ ਕਿ ਨਕਸ਼ ਲਾਇਲਪੁਰੀ ਜੀ ਕਾ ਲਿਖਾ ਗਾਣਾ, ਫਿਰ ਉਹ ਤੋਂ ਬਾਅਦ ਸਿੰਗਰ ਦਾ ਨਾਮ ਲੈਂਦੇ ਨੇ, ਪਹਿਲਾਂ ਗੀਤਕਾਰ ਦਾ ਨਾਮ ਲੈਂਦੇ ਨੇ ਉਹ। ਚਲੋ ਅਸੀਂ ਕੀ ਕਹਿੰਦੇ ਹਾਂ, ਅਸੀਂ ਕਹਿੰਦੇ ਵੀ ਠੀਕ ਹੈ ਜਿਹੜਾ ਗੀਤਕਾਰ ਦਾ ਗੀਤ ਆ ਉਹ, ਕਿਉਂਕਿ ਗਾਇਕ ਨੇ ਪਲੇਟਫਾਰਮ ਤੋਂ ਪੇਸ਼ ਕੀਤਾ ਲੋਕਾਂ ਦੇ ਸਾਹਮਣੇ ਜੀ ਜੀ, ਅਤੇ ਉਸ ਤੋਂ ਬਾਅਦ ਨਹੀਂ ਹੁਣ ਕੀ ਹੋ ਗਿਆ ਸੀ ਪਿੱਛੇ, ਪਹਿਲਾਂ ਸਿੰਗਰ ਆ ਗਿਆ ਜੀ, ਉਹ ਤੋਂ ਬਾਅਦ ਮਿਊਜ਼ਿਕ ਡਾਇਰੈਕਟਰ ਆ ਗਿਆ, ਵੀਡੀਓ ਡਾਇਰੈਕਟਰ ਆ ਗਿਆ, ਫਿਰ ਹੋਰ ਤਿੰਨ ਚਾਰ ਲਿਖਣ ਤੋਂ ਬਾਅਦ ਗੀਤਕਾਰ ਲਿਖਦੇ ਸੀ। ਪਰ ਮੈਂ ਸਾਰੀਆਂ ਕੰਪਨੀਆਂ ਦਾ, ਪੰਜਾਬ ਦੀਆਂ ਦਾ, ਜਿੰਨੀਆਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੀਆਂ ਕੰਪਨੀਆਂ, ਮੈਂ ਧੰਨਵਾਦ ਦੀਆਂ ਕਿ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ, ਅਤੇ ਟੀ ਸੀਰੀਜ਼ ਤੋਂ ਲੈ ਕੇ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਉਹਨੂੰ ਪ੍ਰਵਾਨ ਕਰਕੇ ਗੀਤਕਾਰ ਦਾ ਜਿੱਥੇ ਨਾਮ ਹੋਣਾ ਚਾਹੀਦਾ ਉੱਥੇ ਲਿਖਾਉਣ ਲੱਗ ਗਿਆ। ਅਤੇ ਮੈਨੂੰ ਨਿੱਜੀ ਤੌਰ 'ਤੇ ਫੋਨ ਵੀ ਆਏ ਨੇ, ਮੈਨੂੰ ਗੀਤਕਾਰਾਂ ਦੇ ਬਹੁਤ ਦੇ ਫੋਨ ਆਏ ਜੀ ਤੁਸੀਂ ਆਹ ਚੰਗਾ ਕੰਮ ਕੀਤਾ, ਅਤੇ ਸਾਨੂੰ ਜਿਹੜਾ ਉੱਥੇ ਰੁਤਬਾ ਵੀ ਮਿਲ ਗਿਆ ਅਤੇ ਸਾਨੂੰ ਹੁਣ ਸਤਿਕਾਰ ਵੀ ਮਿਲਣ ਲੱਗ ਗਿਆ ਜੀ। ਅਤੇ ਤੁਹਾਡੀ ਫੇਸਬੁੱਕ 'ਤੇ ਜਦੋਂ ਆਪਾਂ ਜਾਂਦੇ ਹਾਂ ਤੁਹਾਡੇ ਅਫੀਸ਼ੀਅਲ ਪੇਜ 'ਤੇ, ਤੁਹਾਡੀਆਂ ਨਵੀਂ ਨਵੀਆਂ ਫੋਟੋਆਂ ਸੁਖਸ਼ਿੰਦਰ ਸ਼ਿੰਦੇ ਹੋਰਾਂ ਦੇ ਨਾਲ ਆਪਾਂ ਦੇਖਣ ਨੂੰ ਮਿਲ ਰਹੀਆਂ ਨੇ, ਕੀ ਕੁਛ ਨਵਾਂ ਲੈ ਕੇ ਆ ਰਹੇ ਹੋ ਹੋਰ ਅੱਗੇ? ਬਹੁਤ ਕੁਛ ਹੈ ਜੀ, ਬਹੁਤ ਸਾਰੇ ਗਾਣੇ ਨਵੇਂ ਆ ਰਹੇ ਨੇ, ਜਿਵੇਂ ਤੁਸੀਂ ਕਿਹਾ ਸੀ ਪਿੱਛੇ ਜਿਹੜਾ ਹੁਣ ਚਾਰ ਪੰਜ ਸਾਲ ਦਾ ਗੈਪ ਰਿਹਾ ਉਹਨੂੰ ਆਪਾਂ ਕਵਰ ਕਰਾਂਗੇ ਜੀ। ਸਭ ਤੋਂ ਪਹਿਲਾਂ ਗਾਣਾ ਸੁਖਸ਼ਿੰਦਰ ਸ਼ਿੰਦਾ ਜੀ ਦਾ ਅਪ੍ਰੈਲ ਦੇ ਵਿੱਚ ਆ ਰਿਹਾ, ਬਹੁਤ ਵੱਡਾ ਗਾਣਾ ਤੁਸੀਂ ਦੇਖੋਗੇ,
ਅਤੇ ਕਿਉਂਕਿ ਸੁਖਸ਼ਿੰਦਰ ਸਿੰਧਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਨਾਮ ਹੈ। ਉਸ ਤੋਂ ਬਾਅਦ ਜੀ ਫਿਰ ਮੇਰਾ ਗਾਣਾ ਆ ਰਿਹਾ ਦੁਰਗਾ ਰੰਗੀਲਾ ਜੀ ਦਾ, ਬਹੁਤ ਵੱਡਾ, ਫਿਰ ਇੱਕ ਕਾਫੀ ਤਕਰੀਬਨ 15-16 ਸਾਲਾਂ ਤੋਂ ਬਾਅਦ ਫਿਰ ਆਉਣਾ, ਬਹੁਤ ਵੱਡਾ ਗੀਤ, ਜਿਵੇਂ ਪਹਿਲਾਂ ਲੋਕਾਂ ਨੇ ਲੋਕ ਪਸੰਦ ਕਰਨਗੇ ਉਸ ਗੀਤ ਨੂੰ। ਅਤੇ ਫਿਰ ਸਰਬਜੀ ਚੀਮਾ ਜੀ, ਅਤੇ ਉਹਨਾਂ ਦਾ ਇੱਕ ਬਹੁਤ ਵੱਡਾ ਗਾਣਾ, ਉਹ ਵੀ 15-16 ਸਾਲਾਂ ਤੋਂ ਬਾਅਦ ਫਿਰ ਇੱਕ ਗੀਤ ਆਊਗਾ, ਲੋਕਾਂ ਨੂੰ ਫਿਰ ਉਹ ਜਿਹੜਾ 15-16 ਸਾਲ ਦਾ ਵਿਚਾਲੇ ਗੈਪ ਹੈਗਾ ਉਹ ਸਾਰਾ ਖਤਮ ਕਰ ਦੂਗਾ ਉਹ ਗੀਤ। ਇੰਨਾ ਵਧੀਆ ਗੀਤ ਹੈ ਨਵੀਂ ਵਿਆਹੀ ਜੋੜੀ, ਉਹਦੇ ਬਾਰੇ ਗੀਤ ਹੈ। ਅਤੇ ਅਸੀਂ ਸਾਰਿਆਂ ਨੇ, ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, ਵਿਆਹਾਂ ਦੇ ਵਿੱਚ ਉਹ ਗੀਤ ਵੱਜਣਾ ਅਤੇ ਅਸੀਂ ਸਾਰਿਆਂ ਨੇ ਉਹ 'ਤੇ ਨੱਚਿਆ ਵੀ ਕਰਨਾ, ਕਿਉਂਕਿ ਉਹ ਗੀਤ ਹੀ ਇੰਨਾ ਵਧੀਆ ਜੀ। ਅਤੇ ਉਸ ਤੋਂ ਬਿਨਾਂ ਜੀ ਮੈਂ ਗੱਲ ਕਰਾਂ, ਬਹੁਤ ਸਾਰੇ ਨਵੇਂ ਆਰਟਿਸਟ ਨੇ ਉਹਨਾਂ ਦੀਆਂ ਆਵਾਜ਼ਾਂ 'ਚ, ਫਿਲਮਾਂ ਦੇ ਵਿੱਚ, ਅਤੇ ਬੰਬੇ ਬੋਲੀਵੁੱਡ 'ਚ ਮੇਰਾ ਆ ਰਿਹਾ ਜਸਰਾਜ ਬੈਨਰ ਥੱਲੇ ਉਹਨਾਂ ਦੇ, ਅਤੇ ਕਰਨ ਜੌਹਰ ਜੀ ਦੀਆਂ ਦੋ ਫਿਲਮਾਂ ਦੇ ਵਿੱਚ ਹਿੰਦੀ ਪੰਜਾਬੀ ਗੀਤ ਨੇ, ਉਹ ਰਿਕਾਰਡ ਹੋ ਚੁੱਕੇ ਨੇ, ਬਹੁਤ ਜਲਦੀ ਉਹ ਵੀ ਆਉਣੇ ਨੇ ਜੀ। ਜੀ ਜੀ, ਕਾਫੀ ਕੁਛ ਹੈ ਜੀ ਜਿਹੜਾ ਆਉਣਾ ਜੀ। ਸ਼ੁਭਕਾਮਨਾਵਾਂ ਆਉਣ ਵਾਲੇ ਟਾਈਮ ਦੇ ਲਈ। ਅਤੇ ਜਾਂਦੇ ਜਾਂਦੇ ਮੈਂ ਚਾਹੂੰਗੀ ਕਿ ਸਰੋਤਿਆਂ ਨੂੰ, ਇੱਕ ਤੁਸੀਂ ਕਹਿੰਦੇ ਹੋ ਕਿ ਗੀਤਕਾਰੀ ਤਪੱਸਿਆ ਇੱਕ ਕਿਸਮ ਦੀ ਨਾ, ਸੋ ਇਸੇ ਦੇ ਨਾਲ ਤੁਸੀਂ, ਮੈਂ ਚਾਹੂੰਗੀ ਕਿ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਾਡਿਆਂ ਨੂੰ ਜਾਂਦੇ ਜਾਂਦੇ ਕੁਛ ਦੋ ਚਾਰ ਗੱਲਾਂ ਜ਼ਰੂਰ ਕਹਿ ਕੇ ਜਾਓ। ਬਿਲਕੁਲ ਜੀ, ਸਭ ਤੋਂ ਵੱਡੀ ਗੱਲ ਇਹ ਆ ਜੀ, ਮੈਂ ਤਾਂ ਹਮੇਸ਼ਾ ਇੱਕ ਗੱਲ ਕਰਦਾ ਹੁੰਦਾ ਕਿ ਜਿਹੜਾ ਗੀਤਕਾਰੀ ਹੈ, ਗੀਤਕਾਰੀ ਦਾ ਸਫ਼ਰ ਹੈ, ਉਹ ਬੜਾ ਔਖਾ ਕਠਨ ਸਫ਼ਰ ਹੈ। ਅੱਛਾ ਲਿਖਣਾ ਚਾਹੀਦਾ, ਸੱਭਿਅਕ ਲਿਖਣਾ ਚਾਹੀਦਾ, ਅਤੇ ਕਿਉਂਕਿ ਮੈਂ ਪਹਿਲਾਂ ਵੀ ਕਿਹਾ ਜਿੱਦਾਂ ਵੀ ਪੰਜਾਬ ਸਾਡਾ ਐਡਾ ਵੱਡਾ, ਤੁਸੀਂ ਜਿੰਨੇ ਮਰਜ਼ੀ ਗਾਣੇ ਲਿਖਦੇ ਜਾਈ ਜਾਓ, ਅਤੇ ਉਹ ਜਿਹੜੇ ਗੀਤ ਨੇ ਤੁਹਾਨੂੰ ਬਹੁਤ ਪਿਆਰ ਵੀ ਦਵਾਉਂਦੇ ਨੇ, ਤੁਹਾਡਾ ਰੁਤਬਾ ਵੱਡਾ ਕਰਦੇ ਨੇ। ਅਤੇ ਆਹ ਜਿਹੜੇ ਆਪਾਂ ਪੰਜ ਚਾਰ ਵਿਸ਼ਿਆਂ ਦੀ ਮੈਂ ਗੱਲ ਕਰਦਾ ਹੁੰਦਾ ਹਮੇਸ਼ਾ ਹੀ, ਇਹਨਾਂ ਨੂੰ ਆਪਾਂ ਬੰਦ ਕਰੀਏ, ਕਿਉਂਕਿ ਸਾਡਾ ਸਮਾਜ ਵੀ ਇਜਾਜ਼ਤ ਨਹੀਂ ਦਿੰਦਾ, ਅਤੇ ਸਾਡਾ ਜਿਹੜੀ ਅਸੀਂ ਕਹਿ ਲਈਏ ਸੱਭਿਆਚਾਰ ਹੈ, ਉਹ ਵੀ ਇਜਾਜ਼ਤ ਨਹੀਂ ਦਿੰਦਾ। ਆਪਾਂ ਇੱਕ ਤਾਂ ਇਹਨਾਂ ਤੋਂ ਬਚੀਏ, ਕਿਉਂਕਿ ਸਾਡੀ ਕਦਰ ਤਾਂ ਹੀ ਪੈਣੀ ਆ ਜਦੋਂ ਅਸੀਂ ਲੋਕਾਂ ਨੂੰ ਕਦਰ ਦਾ ਆਪਣਾ ਕਦਰਦਾਨ ਬਣਾਵਾਂਗੇ, ਲੋਕਾਂ ਨੂੰ ਉਹ ਤਾਂ ਬਣਨਗੇ ਜਦੋਂ ਅਸੀਂ ਉਹਨਾਂ ਦੀ ਗੱਲ ਕਰਾਂਗੇ। ਗੀਤ ਲੋਕ ਗੀਤ ਹੁੰਦਾ, ਲੋਕਾਂ ਦਾ ਗੀਤ ਹੁੰਦਾ, ਅਸੀਂ ਆਪਣੇ ਲਈ ਨਾਂ ਲਿਖ ਕੇ ਲੋਕਾਂ ਲਈ ਲਿਖੀਏ, ਲੋਕਾਂ ਦੀਆਂ ਗੱਲਾਂ ਲਿਖੀਏ, ਕਿਸਾਨਾਂ ਦੀਆਂ ਗੱਲਾਂ ਲਿਖੀਏ, ਬੇਰੁਜ਼ਗਾਰੀ ਕਿੰਨੀ ਹੈ, ਕਿੰਨੇ ਪੜ੍ਹੇ ਲਿਖੇ ਲੋਕ ਫਿਰਦੇ ਨੇ, ਉਹਨਾਂ ਦੀ ਗੱਲ ਕਰੀਏ। ਅਤੇ ਉਹ ਵੀ ਰੋਮਾਂਟਿਕ ਡਾਂਸਿੰਗ ਉਹਦੇ 'ਚ ਕਹੀ ਜਾ ਸਕਦੀ ਹੈ। ਅਸੀਂ ਕਹਾਂਗੇ, ਤੁਸੀਂ ਦੇਖਿਓ ਮੇਰਾ ਇੱਕ ਪਿੱਛੇ, ਮੈਂ ਗੀਤ ਦਾ ਜ਼ਰੂਰ ਜ਼ਿਕਰ ਕਰੂੰਗਾ ਕਿ ਗੱਲਬਾਤ ਨਾਲ ਜਦ ਕਿਤੇ ਮਸਲਾ ਹੱਲ ਵੀ ਹੋਵੇ ਨਾ, ਗੱਲਬਾਤ ਨਾਲ ਜਦ ਕੋਈ ਮਸਲਾ ਹੱਲ ਵੀ ਹੋਵੇ ਨਾ, ਜਦ ਕੋਈ ਆਪਣਾ ਆਪਣਿਆਂ ਦੇ ਵੱਲ ਵੀ ਹੋਵੇ ਨਾ, ਦਿਲ ਦੇ ਸਭ ਜਜ਼ਬਾਤ ਉਦੋਂ ਫਿਰ ਕੋਹੇ ਜਾਂਦੇ ਨੇ, ਹੱਕ ਮੰਗਿਆ ਨਹੀਂ ਮਿਲਦੇ ਵੀ ਹੱਕ ਖੋਹੇ ਜਾਂਦੇ ਨੇ, ਬੇਰੁਜ਼ਗਾਰੀ ਬਣ ਜੇ ਜਦ ਕਿਤੇ ਮਸਲਾ ਰੋਟੀ ਦਾ, ਨਾਲ ਸੰਘਰਸ਼ਾਂ ਹਿੱਲ ਜਾਂਦਾ ਸਿੰਘਾਸਣ ਚੋਟੀ ਦਾ, ਬਹੁਤਾ ਚਿਰ ਨਹੀਂ ਭਾਰ ਗੁਲਾਮੀ ਢੋਏ ਜਾਂਦੇ ਨੇ, ਹੱਕ ਮੰਗਿਆ ਨਹੀਂ ਮਿਲਦੇ ਵੀ ਹੱਕ ਖੋਹੇ ਜਾਂਦੇ ਨੇ। ਇਹ ਗੀਤ ਬਹੁਤ, ਮਤਲਬ ਮੈਂ ਗੱਲ ਕੁਛ, ਮੇਰੀ ਬੇਨਤੀ ਆ ਸਾਰਿਆਂ ਨੂੰ ਹੱਥ ਜੋੜ ਕੇ ਕਿ ਆਪਾਂ ਇਹਨੂੰ ਹੋਰ ਅਮੀਰ ਸੱਭਿਆਚਾਰ ਨੂੰ ਬਣਾਈਏ, ਅਤੇ ਪੰਜਾਬ ਨੂੰ ਜਿਹੜਾ ਦੁਨੀਆ ਦੇ ਵਿੱਚ ਆਪਾਂ ਨੂੰ ਲੱਗਿਆ ਕਿ ਸਾਡੇ ਪੰਜਾਬ ਦਾ, ਸਾਡੇ ਗੀਤਾਂ ਦਾ ਅਕਸ਼ ਨੂੰ ਢਾਹ ਲੱਗੀ ਹੈ, ਆਪਾਂ ਦੁਬਾਰਾ ਮੁੜ ਤੋਂ ਬਹਾਲ ਕਰੀਏ, ਨੱਚੀਏ ਗਾਈਏ ਹੱਸੀਏ ਹਸਾਈਏ, ਅਤੇ ਮੇਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਮੇਲਿਆਂ ਵਾਲਾ ਪੰਜਾਬ, ਅਤੇ ਆਪਾਂ ਮੇਲਿਆਂ ਵਾਲਾ ਪੰਜਾਬ ਬਣਾਈਏ ਦੁਬਾਰਾ ਤੋਂ, ਅਤੇ ਰੰਗ ਬਿਰੰਗੀ ਦੁਨੀਆ, ਰੰਗ ਬਿਰੰਗੇ ਮੇਲੇ, ਆਪਾਂ ਉਹੀ ਸਮਾਂ ਮੋੜ ਕੇ ਲਿਆਈਏ। ਠੀਕ, ਬਹੁਤ ਮਿਹਰਬਾਨੀ ਕਿ ਤੁਸੀਂ ਅੱਜ ਟਾਈਮ ਕੱਢਿਆ ਅਤੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਅਤੇ ਸਤਿ ਸ਼੍ਰੀ ਅਕਾਲ ਜੀ। ਮੇਰਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ, ਨਿਊਜ਼ ਨੰਬਰ ਚੈਨਲ ਦਾ, ਅਤੇ ਤੁਹਾਡਾ ਗੁਰਦੀਪ ਜੀ, ਸਾਰੇ ਸਰੋਤਿਆਂ ਦਾ, ਅਤੇ ਮੈਂ ਦੁਆ ਕਰਦਾ ਕਿ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਦੋਸਤੋ, ਇਹ ਸਨ ਸਾਡੇ ਨਾਲ ਗੀਤਕਾਰ ਅਤੇ ਲੇਖਕ ਪੱਟੀ ਭੜੀਵਾਲਾ ਜੀ, ਜਿਨ੍ਹਾਂ ਦੇ ਨਾਲ ਉਹਨਾਂ ਦੀ ਗੀਤਕਾਰੀ ਦੇ ਸਫ਼ਰ ਨੂੰ ਲੈ ਕੇ ਜਾਂ ਫਿਰ ਅਜੋਕੇ ਦੌਰ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਹੈ। ਸੋ ਹਮੇਸ਼ਾ ਉਹ ਅੱਗੇ ਇਹ ਵੀ ਕਹਿੰਦੇ ਨੇ ਕਿ ਅੱਜ ਦੇ ਜਿਹੜੇ ਗੀਤ ਨੇ ਉਹ 48 ਘੰਟਿਆਂ ਦੀ ਉਮਰ ਉਹਨਾਂ ਦੀ ਰਹਿ ਗਈ ਆ ਬਸ, ਪਰ ਅੱਜ ਦੇ ਗੀਤਕਾਰਾਂ ਨੂੰ ਬੇਨਤੀ ਕਰਦੇ ਨੇ ਕਿ ਇੱਦਾਂ ਦੇ ਗੀਤ ਲਿਖੇ ਜਾਣ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਗੀਤਾਂ ਵਜੋਂ ਜਾਣੇ ਜਾਣ। ਸੋ ਇਹੀ ਉਮੀਦ ਹੈ ਕਿ
ਸਾਡੇ ਗੀਤਕਾਰ, ਸਾਡੇ ਗਾਇਕ ਭਰਾ ਭੈਣਾਂ ਜਿਹੜੇ ਵੀ ਇਸ ਵੇਲੇ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਨੇ, ਚੰਗਾ ਕੰਮ ਕਰਨਗੇ, ਕਿਉਂਕਿ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਆਪਣੇ ਜਿਹੜੇ ਚਾਹੁਣ ਵਾਲੇ ਉਹਨਾਂ ਦੇ ਜੋ ਸਟਾਰ ਹੁੰਦੇ ਨੇ ਉਹਨਾਂ ਤੋਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ। ਸੋ ਇਸੇ ਉਮੀਦ ਦੇ ਨਾਲ ਮੈਂ ਗੁਰਦੀਪ ਗਰੇਵਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦੀ ਹਾਂ। ਫਿਰ ਮਿਲਦੇ ਹਾਂ, ਰੱਬ ਰਾਖਾ।